हेलो फ्रेंड्स, सत श्री अकाल। असी पंजाब जी के दा नैक्सट लैक्चर जो कर रहे हैं गुरद्वारा रिफॉर्म मूवमेंट, ये एस जी पी सी श्रोमणी अकाली दल ये असी करांगे। तां गुरद्वारा रिफॉर्म मूवमेंट, गुरद्वारा रिफॉर्म मूवमेंट तो एक पता ही है सब नूं कि जदों मतलब कि श्री गुरु गोबिंद सिंह जी सा मतलब उस तो बाद बंदा बहादुर, उस तो बाद जिले गुरुद्वारे से बंदा बहादुर जाने तो बाद सारा जिहड़ा सिस्टम सी वह लीडरलैस होण करके गुरुद्वारे के उत्ते जिहड़े सिख गुरुद्वारे से वड्डे खास तौर पर उन्होंने उत्ते महंतां का कब्जा हो चुका है ना। महंतां का कब्जा होने के कारण सिख गुरुद्वारे कितने वह सिंबल ऑफ रिफॉर्म से कितने वह सिंबल ऑफ ईवल्स बन गए। तो हौली हौली पंजाब दे विच एक सिचुएशन पैदा होगी कि गुरुद्वारों के जोड़े गुरुद्वारों के नाल जी लोगों का लगाव से वह घटना शुरू हो गया, जब गुरुद्वारे तो बहुत सारिया प्रॉब्लम्स लोग फेस करना शुरू कर दतिया। तो असी यह भी देखा कि पंजाब दे विच मतलब कि जो 1849 दे विच पंजाब की मर्ज होया तो पंजाब क्रिश्चन जो मिशनरी सी ना उन्हों का रोल बहुत बद गया। तो उन्हों का रोल जोड़ा सी वो बहुत बद गया तो वो भी असी देखते हैं कि बड़ी प्रॉब्लम्स आ गई हैं, खास तौर पर कन्वर्जन दियाँ। वैसे तो साडा जोड़ा संविधान आ, संविधान तो पहला भी देश दी विच एक माहौल यही है कि कोई भी बंदा किसी भी धर्म पहल जा सकता है, ठीक है। पर हर धर्म के जोड़े टॉप ब्रास लीडरशिप होंगी वो चाहते हैं कि साढ़े धर्म के लोग निकल के दूसरे धर्म वाला ना जा, भी एक कारण बनया गुरुद्वारा रिफॉर्म मूवमेंट का। बहुत सारे ईवल्स आ गए, जिमें आप पिछले लैक्चर भी गल कर रहे थे कि ईवन दरबार साहब के मूर्ति की स्थापना हो गई, कई सारिया पेंटिंग्स बन गई, दूसरे बड़े गुरुद्वार मतलब कि मूर्तियों स्थापनावां हो गई। तो इस तरीके दे नाल असीं देखते हैं कि गुरुद्वारा रिफॉर्म मूवमेंट जिहड़ी आ उह चलनी शुरू हुई। शुरुआत किवें हुई, सब तो पहला आपां एस जी पी सी की गल करते हैं, एस जी पी सी बनी किवें। एस जी पी सी जिहड़ी सी इह गुरुद्वारियां नूं सारे गुरुद्वारियां नूं देश दे विच मैनेज, देश दे विच नहीं हुण तां चलो 1925 जदों इह बनी सी उदों 1920 उदों सारे गुरुद्वारों को मैनेज करने लिए एक बॉडी सी, ठीक है। जिन्हें भी गुरुद्वारे थे देश दे विच, मतलब चाहे वह अनडिवाइडेड इंडिया पाकिस्तान दे विच हुण जां इंडिया दे विच हुण, उन्हां दी सारी टोटल मैनेजमेंट इन्हां दे हत्थां दे विच सी। पर बाद दे विच असीं देखते हैं कि देश आजाद होया, पाकिस्तान दे विच पाकिस्तान गुरुद्वारा प्रबंधक कमेटी बन गई, इंडिया दे विच एस जी पी सी कंटिन्यू हो गई। हौली हौली दूसरियां गुरुद्वारा कमेटियां भी बन गई, दिल्ली सिख गुरुद्वारा कमेटी एक्ट पास होया 1971 दे विच, ठीक है। तो यह दिल्ली दे विच अपनी गुरुद्वारा कमेटी बन गई। हरियाणा सरकार ने भी 2014 दे विच 2014 दे विच हरियाणा सिख गुरद्वारा प्रबंधक कमेटी, हरियाणा सिख गुरद्वारा प्रबंधक कमेटी एक्ट 2014 ये पास किया। इंडिया के मतलब साढ़े एस जी पी सी ने इसते ऑब्जैक्शन रेज किया, इनू सुप्रीम कोर्ट के चैलेंज करता। और 2022 के सुप्रीम कोर्ट ने मोहर लाती कि जड़ा हरियाणा सिख गुरद्वारा प्रबंधक कमेटी एक्ट आ वह वैलिड आ, ठीक है। इस दे नाल हरियाणा नूं अपनी कमेटी मिल गई। हुण एस जी पी सी दे अंडर पंजाब चंडीगढ़ ते हिमाचल प्रदेश के गुरुद्वारे ही रह गया। आप हुण बर्थ की गल करदे हां, बर्थ ऑफ एस जी पी सी किवें होया, कदों होया। तां 1849 तों ऑनवर्ड आपां की देखदे हां, 1849 तों ऑनवर्ड जिहड़े सारे गुरुद्वारे सीगे इह ब्रिटिश कंट्रोल दे विच सी। 1849 जदों पंजाब दी अनैक्सेशन होई, ये सारे गुरुद्वारे ब्रिटिश कंट्रोल दे विच सीगे। ते ब्रिटिश कंट्रोल जिहड़े सीगे, ब्रिटिश जिहड़े सी ओह सरबरा दी अपॉइंटमेंट कराया करदे सीगे। सरबरा ये दरबार साहब इहदी सीट सीगी, एक किस्म दा एक ब्रिटिश अपॉइंटेड सीगा, ही वाज अपॉइंटेड बाय डिप्टी कमिश्नर अमृतसर, है ना। अमृतसर डी सी उहनू अपॉइंटमेंट कराया करदे सीगे।
ਔਰ ਇਹੀ ਅੱਗੇ ਸਾਰੇ ਗੁਰਦੁਆਰਿਆਂ ਦੀ ਮੈਨੇਜਮੈਂਟ ਕਰਿਆ ਕਰਦੇ ਸੀਗੇ ਸਰਬਰਾ। ਫਿਰ ਕਿਉਂਕਿ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀਗਾ ਕਿ ਗੁਰਦੁਆਰਿਆਂ ਤੋਂ ਬਹੁਤ ਸਾਰੇ ਇਸ਼ੂਸ ਪੈਦਾ ਹੋਣੇ ਸ਼ੁਰੂ ਹੋ ਗਏ, ਉਹ ਇਸ਼ੂ ਈਵਲਸ ਨੂੰ ਲੈ ਕੇ ਸੀਗੇ। ਬਹੁਤ ਸਾਰੀਆਂ ਪ੍ਰੋਬਲਮਸ ਲੋਕ ਫੇਸ ਕਰਨ ਲੱਗ ਗਏ, ਮੈਨੇਜਮੈਂਟ ਦੀਆਂ ਪ੍ਰੋਬਲਮ ਫੇਸ ਕਰਨ ਲੱਗ ਗਏ, ਕਰਪਸ਼ਨ ਦੀ ਪ੍ਰੋਬਲਮ ਫੇਸ ਕਰਨ ਲੱਗ ਗਏ। ਲੋਕਾਂ ਨੂੰ ਵਿਸ਼ਵਾਸ ਨਹੀਂ ਰਿਹਾ ਕਿ ਗੁਰਦੁਆਰੇ ਦੇ ਅੰਦਰ ਉਹ ਇਹ ਉਹੀ ਗੁਰਦੁਆਰੇ ਜਿਹੜੇ ਗੁਰੂਆਂ ਦੇ ਨਾਮ ਦੇ ਨਾਲ ਜਾਣੇ ਜਾਂਦੇ ਸੀਗੇ। ਤਾਂ ਕਈ ਸਾਰੀਆਂ ਘਟਨਾਵਾਂ ਹੋਣੀਆਂ ਸ਼ੁਰੂ ਹੋ ਗਈਆਂ। ਤਾਂ ਇਸ ਕਰਕੇ 1920 ਦੇ ਵਿੱਚ, ਖਾਸ ਤੌਰ ਤੇ 1919 ਦੇ ਵਿੱਚ ਡਿਪਟੀ ਕਮਿਸ਼ਨਰ ਨੇ ਇੱਕ ਮੀਟਿੰਗ ਬੁਲਾਈ। ਇਹ 1920 13 ਅਕਤੂਬਰ 1920 ਦੀ ਗੱਲ ਹੈ। 13 ਅਕਤੂਬਰ 1920 ਨੂੰ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਇੱਕ ਮੀਟਿੰਗ ਬੁਲਾਈ, ਜਿਹਦੇ ਵਿੱਚ ਉਹਨੇ ਜਿਹੜੇ ਸਿੱਖ ਕੌਮ ਦੇ ਬੜੇ ਟੌਪ ਕਲਾਸ ਲੀਡਰ ਸੀਗੇ ਉਸ ਟਾਈਮ ਦੇ, 1920 ਦੇ ਟਾਈਮ ਦੇ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਕਿਹਾ ਕਿ ਤੁਸੀਂ ਇੱਕ ਆਪਣੀ ਆਪ ਕਮੇਟੀ ਬਣਾਓ, ਇਹ ਜਿਹੜੀ ਬ੍ਰਿਟਿਸ਼ ਗਵਰਨਮੈਂਟ ਸਰਬਰਾ ਅਪੁਆਇੰਟ ਕਰਦੀ ਹੈ, ਉਸ ਨੂੰ ਆਪਾਂ ਸਿਸਟਮ ਨੂੰ ਬੰਦ ਕਰਨਾ। ਇਹ ਗੱਲ ਜਿਹੜੇ ਮਹਾਰਾਜਾ ਪਟਿਆਲੇ ਨਾਲ ਵੀ ਡਿਸਕਸ ਕੀਤੀ ਗਈ ਕਿ ਆਪਾਂ ਕਿਵੇਂ ਗੁਰਦੁਆਰਿਆਂ ਦੀ ਮੈਨੇਜਮੈਂਟ ਨੂੰ ਲੈ ਕੇ ਸਿੱਖਾਂ ਨੂੰ ਹੈਂਡਓਵਰ ਕਰ ਦਿੱਤੀ ਜਾਵੇ। ਅਤੇ ਇਸ ਤਰੀਕੇ ਦੇ ਨਾਲ 1920 ਦੇ ਵਿੱਚ, 13 ਨਵੰਬਰ 1920 ਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਬੇਸਿਕਲੀ ਨਵੀਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ, ਉਹਨਾਂ ਨੇ 36 ਮੈਂਬਰ ਦੀ ਇੱਕ ਨਵੀਂ ਇੱਕ ਕਮੇਟੀ ਬਣਾਤੀ, 36 ਮੈਂਬਰ ਦੀ ਇੱਕ ਕਮੇਟੀ ਬਣਾਤੀ, ਔਰ ਇਸ ਤਰੀਕੇ ਦੇ ਨਾਲ ਇੱਕ ਮੈਨੇਜਮੈਂਟ ਕਮੇਟੀ ਜਿਹੜੀ ਆ ਉਹ ਸਾਹਮਣੇ ਆਈ। ਇਹਦੇ ਵਿੱਚ ਸਾਰੇ ਪ੍ਰੋਮੀਨੈਂਟ ਸਿੱਖ ਲੀਡਰ ਸੀਗੇ, ਠੀਕ ਹੈ। ਅਤੇ ਇਹ 36 ਮੈਂਬਰੀ ਗਵਰਨਮੈਂਟ ਨੋਮੀਨੀ ਇੱਕ ਕਮੇਟੀ ਸੀਗੀ। ਇਸ ਕਮੇਟੀ ਨੂੰ ਇਹ ਕਿਹਾ ਗਿਆ ਅੱਗੇ ਕਿ ਤੁਸੀਂ ਇੱਕ ਹੋਰ ਬੋਡੀ ਤਿਆਰ ਕਰੋ, ਜਿਹੜੀ ਬੋਡੀ ਮੈਨੇਜ ਗੁਰਦੁਆਰਿਆਂ ਦੀ ਮੈਨੇਜਮੈਂਟ ਵਾਸਤੇ ਮਤਲਬ ਕਿ ਉਹ ਬਣਾਈ ਜਾ ਸਕੇ, ਜਿਹੜੀ ਗੁਰਦੁਆਰਿਆਂ ਦੀ ਮੈਨੇਜਮੈਂਟ ਕਰੇ ਅੱਗੇ। ਇਸ ਤਰੀਕੇ ਦੇ ਨਾਲ ਅਕਾਲ ਤਖਤ ਦੇ ਵਿੱਚ ਇੱਕ ਮੀਟਿੰਗ ਬੁਲਾਈ ਗਈ ਇਸ ਕਮੇਟੀ ਵੱਲੋਂ, ਔਰ ਇਹ ਮੀਟਿੰਗ ਸੀ 15-16 ਨਵੰਬਰ 1920 ਨੂੰ ਅਕਾਲ ਤਖਤ ਦੇ ਵਿੱਚ ਮੀਟਿੰਗ ਬੁਲਾਈ ਗਈ। ਬਹੁਤ ਲੰਬੀ ਚੌੜੀ ਡਿਸਕਸ਼ਨਸ ਹੋਈ, ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 175 ਮੈਂਬਰ, 175 ਮੈਂਬਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ SGPC ਹੋਂਦ ਵਿੱਚ ਆ ਗਈ। ਇਹਦੇ 175 ਮੈਂਬਰ ਸੀਗੇ। ਅਤੇ ਇਹ ਕਦੋਂ ਆਈ ਸੀ? ਨਵੰਬਰ 15-16 1920, ਠੀਕ ਹੈ। ਕਿੱਥੇ? ਅਕਾਲ ਤਖਤ ਦੇ ਵਿੱਚ। ਕਿਹਨੇ ਮੀਟਿੰਗ ਬੁਲਾਈ ਸੀ? ਇਹ DC ਨੇ ਜਿਹੜੀ ਇੱਕ ਕਮੇਟੀ ਬਣਾ ਕੇ ਦਿੱਤੀ 36 ਮੈਂਬਰੀ, ਉਹਨਾਂ ਨੇ ਮੀਟਿੰਗ ਕਾਲ ਕੀਤੀ ਸੀ। ਇਸ ਤੋਂ ਇਲਾਵਾ ਬੜੇ ਸਿੱਖ ਕੌਮ ਦੇ ਜਿੰਨੇ ਵੀ ਸਾਰੇ ਪੰਜਾਬ ਦੇ ਵਿੱਚ, ਸਾਰੇ ਅਨਡਿਵਾਈਡਿਡ ਪੰਜਾਬ ਦੇ, ਹਿਮਾਚਲ ਅੱਜ ਦਾ ਹਰਿਆਣਾ, ਇਹ ਸਾਰੇ ਏਰੀਆ ਦੇ ਵਿੱਚ ਜਿੰਨੇ ਵੀ ਬੜੇ ਲੀਡਰ ਸੀ ਸਾਰਿਆਂ ਨੂੰ ਇਨਵਾਈਟ ਕੀਤਾ ਗਿਆ ਸੀਗਾ, ਔਰ ਇਹਦੇ ਵਿੱਚ ਇੱਕ ਮੈਂਬਰੀ ਇੱਕ ਇੱਕ ਬੋਡੀ ਤਿਆਰ ਹੋ ਗਈ। ਉਹਦਾ ਨਾਮ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ 175 ਮੈਂਬਰ ਬੋਡੀ ਸੀਗੀ। ਇਹਦੇ ਵਿੱਚ 36 ਮੈਂਬਰ ਜਿਹੜੇ ਸੀਗੇ ਉਹ ਜਿਹੜੇ ਗਵਰਨਮੈਂਟ ਨੇ ਨੋਮੀਨੀ ਕੀਤੇ ਸੀਗੇ, ਉਹ 36 ਦੇ 36 ਇਹਦੇ ਵਿੱਚ ਮੈਂਬਰ ਸੀਗੇ। 175 ਮੈਂਬਰ ਜਿਹੜੇ ਸੀਗੇ ਉਹ ਤਾਂ ਇਲੈਕਟਡ ਹੋਣੇ ਸੀਗੇ, ਉਦੋਂ ਤਾਂ ਇਹਨਾਂ ਨੇ ਨੋਮੀਨੇਟ ਵੈਸੇ ਹੀ ਨਾਮਜ਼ਦ ਕਰ ਦਿੱਤੇ ਸੀਗੇ, ਬਾਅਦ ਦੇ ਵਿੱਚ ਇਹਨਾਂ ਦਾ ਇਲੈਕਸ਼ਨ ਹੋਣਾ ਸੀਗਾ। ਇਹ ਇਲੈਕਟਡ ਬੋਡੀ ਸੀਗੀ। ਇਹਦੇ ਵਿੱਚ 36 ਮੈਂਬਰ ਜਿਹੜੇ ਸੀਗੇ ਉਹ ਸਰਕਾਰ ਦੇ ਸਰਕਾਰ ਨੇ ਪਾਤੇ ਕਿ 36 ਮੈਂਬਰ ਸਾਡੀ ਸਰਕਾਰ ਦੇ ਨੋਮੀਨੀ ਹੋਣਗੇ। 5 ਮੈਂਬਰ ਜਿਹੜੇ ਸੀਗੇ ਉਹ ਅਕਾਲ ਤਖਤ ਨੇ ਅਕਾਲ ਜਿੰਨੇ ਵੀ ਤਖਤ ਹੈਗੇ ਪੰਜਾਂ ਦੇ ਜਿਹੜੇ ਅਕਾਲ ਮਤਲਬ ਤਖਤਾਂ ਦੇ ਜਿਹੜੇ ਜਥੇਦਾਰ ਆ ਉਹ ਐਕਸ ਅਫੀਸ਼ੀਓ ਮੈਂਬਰ ਮਤਲਬ ਕਿ ਉਹਦੇ ਮੈਂਬਰ ਹੀ ਰਹਿਣਗੇ। ਔਰ ਟੋਟਲ ਇਸ ਤਰੀਕੇ ਦੇ ਨਾਲ 216 ਮੈਂਬਰੀ ਕਮੇਟੀ ਇੱਕ ਬਣ ਕੇ ਤਿਆਰ ਹੋ ਗਈ। ਬਾਅਦ ਦੇ ਵਿੱਚ ਦੇਸ਼ ਆਜ਼ਾਦੀ ਤੋਂ ਬਾਅਦ ਇਹਦੇ ਵਿੱਚ 20 ਜਿਹੜੀ ਸੀਟਾਂ ਸੀਗੀਆਂ, 20 ਸੀਟਸ ਆਊਟ ਆਫ 216 20 ਸੀਟ ਸ਼ਡਿਊਲ ਕਾਸਟ ਸਿੱਖਾਂ ਵਾਸਤੇ ਰਿਜ਼ਰਵ ਕਰ ਦਿੱਤੀਆਂ ਗਈਆਂ, ਰਿਜ਼ਰਵੇਸ਼ਨ ਇਹਦੇ 'ਚ ਇੰਟਰੋਡਿਊਸ ਕਰ ਦਿੱਤੀ ਗਈ ਸ਼ਡਿਊਲ ਕਾਸਟ ਸਿੱਖਾਂ ਵਾਸਤੇ। ਤਾਂ ਇਹ SGPC ਉਦੋਂ 1920 ਦੇ ਵਿੱਚ ਜਿਹੜੀ ਸਰਕਾਰ ਨੇ ਕਮੇਟੀ ਬਣਾਈ ਸੀ ਸੁਸਾਇਟੀ ਰਜਿਸਟ੍ਰੇਸ਼ਨ ਐਕਟ 1860 ਇਹਦੇ ਅੰਡਰ ਰਜਿਸਟਰ ਕਰ ਦਿੱਤੀ ਗਈ, ਸੁਸਾਇਟੀਜ਼ ਰਜਿਸਟ੍ਰੇਸ਼ਨ ਐਕਟ 1860 ਇਹਦੇ ਤਹਿਤ SGPC ਨੂੰ ਰਜਿਸਟਰ ਸਰਕਾਰ ਨੇ ਆਪ ਹੀ ਕਰ ਦਿੱਤਾ, ਮਤਲਬ ਰਜਿਸਟਰ ਹੋ ਗਈ ਬੋਡੀ, ਇਹ ਰਜਿਸਟਰਡ ਬੋਡੀ ਸੀਗੀ। ਹੁਣ ਦੁਬਾਰਾ ਥੋੜ੍ਹਾ ਕਰਦੇ ਹਾਂ।
15-16 नवंबर 1920 ਨੂੰ ਕਮੇਟੀ ਦੀ ਮੀਟਿੰਗ ਬੁਲਾਈ ਗਈ। ਇਹਦੇ ਵਿੱਚ ਇੱਕ ਬੋਡੀ ਤਿਆਰ ਕੀਤੀ ਗਈ ਜਿਹਦੇ 175 ਮੈਂਬਰ ਸੀ। ਉਸ ਬੋਡੀ ਦਾ ਨਾਮ ਰੱਖਿਆ ਗਿਆ, ਇਹ ਇਲੈਕਟਡ ਮੈਂਬਰ ਸੀਗੇ 175। ਉਸ ਬੋਡੀ ਦਾ ਨਾਮ ਸੀ ਸ਼੍ਰੋਮਣੀ ਗੁਰਦੁਆਰਾ ਪੰਦਰ ਕਮੇਟੀ। ਇਹਦੇ ਵਿੱਚ 36 ਮੈਂਬਰ ਗਵਰਨਮੈਂਟ ਨੋਮੀਨੀ ਸੀ, 5 ਜਥੇਦਾਰ, 5 ਤਖਤਾਂ ਦੇ ਜਥੇਦਾਰ ਸੀਗੇ, 220 ਮੈਂਬਰ ਦੀ ਬੋਡੀ ਸੀ। ਬਾਅਦ ਦੇ ਵਿੱਚ ਇਹਦੇ ਵਿੱਚ ਆਜ਼ਾਦੀ ਤੋਂ ਬਾਅਦ ਰੈਜ਼ਰਵੇਸ਼ਨ ਵੀ ਇੰਟਰੋਡਿਊਸ ਕਰ ਦਿੱਤੀ ਗਈ, 20 ਸੀਟਸ ਐਸ ਸੀ ਸਿੱਖਾਂ ਵਾਸਤੇ ਰੈਜ਼ਰਵੇਸ਼ਨ ਰਿਜ਼ਰਵ ਕਰਤੇ ਗਏ। 1920 ਦੇ ਵਿੱਚ ਸੁਸਾਇਟੀ ਰਜਿਸਟ੍ਰੇਸ਼ਨ ਐਕਟ 1860 ਦੇ ਤਹਿਤ ਇਸ ਬੋਡੀ ਨੂੰ ਐਸ ਜੀ ਪੀ ਸੀ ਨੂੰ ਰਜਿਸਟਰ ਕਰ ਲਿਆ ਗਿਆ। ਸਭ ਤੋਂ ਪਹਿਲੀ ਐਸ ਜੀ ਪੀ ਸੀ ਦੀ ਮੀਟਿੰਗ ਕਦੋਂ ਹੋਈ? ਕਈ ਵਾਰੀ ਸਵਾਲ ਪੁੱਛਿਆ ਗਿਆ, ਉਹ ਡੇਟ ਬੜੀ ਇੰਪੋਰਟੈਂਟ ਡੇਟ ਹੈ ਕਿ ਪਹਿਲੀ ਐਸ ਜੀ ਪੀ ਸੀ ਦੀ ਮੀਟਿੰਗ, ਇਹ ਪਹਿਲੀ ਐਸ ਜੀ ਪੀ ਸੀ ਦੀ ਮੀਟਿੰਗ ਸੀਗੀ 12 ਦਸੰਬਰ 1920। ਇਹ ਡੇਟ ਬੜੀ ਇੰਪੋਰਟੈਂਟ ਹੈ, ਇਹਨੂੰ ਨੋਟ ਕਰ ਲਓ, ਯਾਦ ਰੱਖ ਲਓ, ਠੀਕ ਹੈ? ਦਸੰਬਰ 12, 1920। 12 ਦਸੰਬਰ 1920 ਨੂੰ ਸਭ ਤੋਂ ਪਹਿਲੀ ਐਸ ਜੀ ਪੀ ਸੀ ਦੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਸੁੰਦਰ ਸਿੰਘ ਮਜੀਠੀਆ ਜਿਹੜੇ ਸੀਗੇ ਉਹ ਪਹਿਲੇ ਪ੍ਰੈਜੀਡੈਂਟ ਬਣੇ। ਕੌਣ ਪ੍ਰੈਜੀਡੈਂਟ ਬਣਿਆ? ਸੁੰਦਰ ਸਿੰਘ ਮਜੀਠੀਆ। ਸੁੰਦਰ ਸਿੰਘ ਮਜੀਠੀਆ ਐਸ ਜੀ ਪੀ ਸੀ ਦੇ ਪਹਿਲੇ ਪ੍ਰੈਜੀਡੈਂਟ ਬਣੇ। ਔਰ ਹਰਬੰਸ ਸਿੰਘ ਅਟਾਰੀ ਕੀ ਬਣੇ? ਹਰਬੰਸ ਸਿੰਘ ਅਟਾਰੀ ਜਿਹੜੇ ਸੀਗੇ ਉਹ ਐਸ ਜੀ ਪੀ ਸੀ ਦੇ ਪਹਿਲੇ ਵਾਈਸ ਪ੍ਰੈਜੀਡੈਂਟ ਬਣੇ। ਹਰਬੰਸ ਸਿੰਘ ਅਟਾਰੀ ਦੇ ਕੋਲ ਕਿਹੜਾ ਅਹੁਦਾ ਸੀਗਾ? ਵਾਈਸ ਪ੍ਰੈਜੀਡੈਂਟ ਦਾ। ਹਰਬੰਸ ਸਿੰਘ ਅਟਾਰੀ ਵਾਈਸ ਪ੍ਰੈਜੀਡੈਂਟ ਬਣੇ। ਉਸ ਤੋਂ ਬਾਅਦ ਸੁੰਦਰ ਸਿੰਘ ਰਾਮਗੜੀਆ ਉਹ ਪਹਿਲੇ ਸੈਕਟਰੀ ਜਨਰਲ ਬਣੇ ਐਸ ਜੀ ਪੀ ਸੀ ਦੇ। ਸੁੰਦਰ ਸਿੰਘ ਰਾਮਗੜੀਆ ਨੇ ਜਿਹੜੇ ਸੀਗੇ ਇਹ ਪਹਿਲੇ ਸੈਕਟਰੀ ਜਨਰਲ ਬਣੇ। ਹਾਲਾਂਕਿ ਇਹਨਾਂ ਤਿੰਨਾਂ ਦਾ ਕੋਈ ਇਲੈਕਸ਼ਨ ਨਹੀਂ ਹੋਇਆ ਸੀਗਾ, ਇਹ 1920 ਦੀਆਂ ਪਹਿਲੀਆਂ ਮੀਟਿੰਗ ਦੇ ਵਿੱਚ ਹੀ ਇਹਨਾਂ ਨੂੰ ਨਾਮਜ਼ਦ ਕਰ ਦਿੱਤਾ ਗਿਆ ਕਿ ਤੁਸੀਂ ਪ੍ਰੈਜੀਡੈਂਟ ਬਣੋ। ਇਲੈਕਸ਼ਨ ਇਹਨਾਂ ਦੇ ਪਹਿਲੀ ਵਾਰ 1921 'ਚ ਹੋਏ, ਐਸ ਜੀ ਪੀ ਸੀ ਦੇ ਜਿਹੜੇ ਪਹਿਲੇ ਇਲੈਕਸ਼ਨ ਸੀਗੇ, ਫਸਟ ਇਲੈਕਸ਼ਨ ਉਹ 1921 'ਚ ਹੋਏ ਸੀਗੇ। ਤਾਂ ਉਹਦੇ ਵਿੱਚ ਫਿਰ ਜਿੰਨੇ ਵੀ ਅੱਗੇ ਬੰਦੇ ਨਿਕਲ ਕੇ ਸਾਹਮਣੇ ਆਏ ਉਹ ਸਾਰੇ ਇਲੈਕਟਡ ਸੀਗੇ। 1921 ਦੇ ਵਿੱਚ ਸੁੰਦਰ ਸਿੰਘ ਮਜੀਠੀਆ ਨੇ ਜੁਆਇਨ ਦੇ ਦਿੱਤਾ। ਸੁੰਦਰ ਸਿੰਘ ਮਜੀਠੀਆ ਬੇਸਿਕਲੀ ਉਹ ਅਸੈਂਬਲੀ 'ਚ ਇਲੈਕਟ ਹੋ ਗਿਆ ਸੀਗਾ, ਇਸ ਕਰਕੇ ਇਹਨੇ ਰਿਜ਼ਾਈਨ ਦੇ ਦਿੱਤਾ। ਔਰ ਇਹਦੀ ਜਗ੍ਹਾ ਬਾਬਾ ਖੜਕ ਸਿੰਘ ਪਹਿਲਾ ਇਲੈਕਟਡ ਪ੍ਰੈਜੀਡੈਂਟ ਬਣਿਆ। ਬਾਬਾ ਖੜਕ ਸਿੰਘ ਹੀ ਬਿਕੇਮ ਫਸਟ ਇਲੈਕਟਡ ਪ੍ਰੈਜੀਡੈਂਟ ਆਫ ਐਸ ਜੀ ਪੀ ਸੀ। ਇਹ ਬਾਬਾ ਖੜਕ ਸਿੰਘ, ਉਹਦੇ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਪਹਿਲਾ ਸਕਸੈਸਰ ਸੀਗਾ ਮਹਾਰਾਜਾ ਖੜਕ ਸਿੰਘ, ਉਹਦੇ ਨਾਲ ਕਨਫਿਊਜ਼ਨ ਨਹੀਂ ਕਰਨਾ। ਇਹ ਬਾਬਾ ਖੜਕ ਸਿੰਘ ਹੀ ਵਾਜ਼ ਸੇਂਟ ਪਰਸਨ ਇਨ 1920। ਉਹ ਮਹਾਰਾਜਾ ਦਾ ਬੇਟਾ ਸੀ, ਮਹਾਰਾਜਾ ਰਣਜੀਤ ਸਿੰਘ ਦਾ। ਤਾਂ ਮਹਾਰਾਜਾ ਖੜਕ ਸਿੰਘ ਨਹੀਂ, ਬਾਬਾ ਖੜਕ ਸਿੰਘ ਹੀ ਬਿਕੇਮ ਫਸਟ ਇਲੈਕਟਡ ਪ੍ਰੈਜੀਡੈਂਟ ਆਫ ਐਸ ਜੀ ਪੀ ਸੀ, ਠੀਕ ਹੈ? ਇਹਦੇ ਇੰਪੋਰਟੈਂਟ ਬੰਦੇ ਸਮਝ ਲੱਗ ਗਏ, ਸੁੰਦਰ ਸਿੰਘ ਮਜੀਠੀਆ ਪਹਿਲਾ ਪ੍ਰੈਜੀਡੈਂਟ, ਔਰ ਹਰਬੰਸ ਸਿੰਘ ਅਟਾਰੀ ਪਹਿਲਾ ਵਾਈਸ ਪ੍ਰੈਜੀਡੈਂਟ, ਸੁੰਦਰ ਸਿੰਘ ਰਾਮਗੜੀਆ ਪਹਿਲਾ ਸੈਕਟਰੀ ਜਨਰਲ, ਅਤੇ ਇਹ ਜਿਹੜੇ ਸੁੰਦਰ ਸਿੰਘ ਮਜੀਠੀਆ ਨੇ ਰਿਜ਼ਾਈਨ ਦੇ ਦਿੱਤਾ ਸੀ। ਉਸ ਤੋਂ ਬਾਅਦ ਇਲੈਕਸ਼ਨ ਵੀ ਹੋਏ 1921 ਦੇ ਵਿੱਚ। 1921 ਦੇ ਵਿੱਚ ਪਹਿਲਾ ਇਲੈਕਟਡ ਪ੍ਰੈਜੀਡੈਂਟ ਕੌਣ ਬਣਿਆ ਸੀਗਾ? ਬਾਬਾ ਖੜਕ ਸਿੰਘ। 1921 ਦੇ ਵਿੱਚ ਪਹਿਲੇ ਇਲੈਕਸ਼ਨ ਹੋਏ ਸੀਗੇ, ਫਸਟ ਇਲੈਕਸ਼ਨ ਵਾਸ ਹੈਲਡ ਇਨ 1921। ਬਾਬਾ ਖੜਕ ਸਿੰਘ ਪਹਿਲਾ ਇਲੈਕਟਡ ਪ੍ਰੈਜੀਡੈਂਟ ਬਣਿਆ, ਜਿਵੇਂ ਆਪਾਂ ਪਿਛਲੇ ਉਹਦੇ ਵਿੱਚ ਲਿਖਿਆ। ਬਾਬਾ ਰਾਮ ਸਿੰਘ ਪਹਿਲਾ ਵਾਈਸ ਪ੍ਰੈਜੀਡੈਂਟ ਬਣਿਆ, ਬਾਬਾ ਨਹੀਂ ਸੋਰੀ ਕੈਪਟਨ, ਕੈਪਟਨ ਰਾਮ ਸਿੰਘ ਫਸਟ ਵਾਈਸ ਪ੍ਰੈਜੀਡੈਂਟ ਬਣਿਆ ਇਲੈਕਟਡ, ਕੈਪਟਨ ਰਾਮ ਸਿੰਘ। ਔਰ ਮਹਿਤਾਬ ਸਿੰਘ ਜਿਹੜੇ ਸੀਗੇ ਉਹ ਪਹਿਲੇ ਸੈਕਟਰੀ ਜਨਰਲ ਬਣੇ, ਮਹਿਤਾਬ ਸਿੰਘ। ਇਹ ਸਾਰੇ ਹੁਣ 1921 'ਚ ਇਲੈਕਸ਼ਨ ਹੋ ਚੁੱਕਿਆ, ਹੁਣ ਜਿੰਨੇ ਵੀ ਲੋਕ ਇਹਦੇ ਵਿੱਚ ਆਏ ਉਹ ਸਾਰੇ ਇਲੈਕਟਡ ਸੀਗੇ। ਮਹਿਤਾਬ ਸਿੰਘ ਜਿਹੜਾ ਸੀ ਉਹ ਫਸਟ ਸੈਕਟਰੀ ਜਨਰਲ ਬਣ ਗਿਆ। ਬੀਬੀ ਇਹਦੇ ਵਿੱਚ ਚਲੋ ਇਹ ਤਾਂ ਪਹਿਲਿਆਂ ਦੀ ਗੱਲ ਆ, ਉਦੋਂ ਬਾਅਦ ਆਪਾਂ ਕੁਛ ਹੋਰ ਫਸਟ ਕਰੀਏ ਤਾਂ ਬੀਬੀ ਜਗੀਰ ਕੌਰ ਵੀ ਇੱਕ ਫਸਟ ਦੇ ਵਿੱਚ ਆਉਂਦੀ ਹੈ। ਉਹ ਹੈਗੀ ਹੈ ਫਸਟ ਇਲੈਕਟਡ ਵੁਮੈਨ ਪ੍ਰੈਜੀਡੈਂਟ ਆਫ ਐਸ ਜੀ ਪੀ ਸੀ। ਉਹ 1999 'ਚ ਪਹਿਲੀ ਵਾਰੀ ਐਸ ਜੀ ਪੀ ਸੀ ਦੀ ਇੱਕ ਸਾਲ ਲਈ ਪ੍ਰੈਜੀਡੈਂਟ ਬਣੀ ਸੀ। 1999 ਦੇ ਵਿੱਚ ਫਸਟ ਵਿਮੈਨ ਫਸਟ ਇਲੈਕਟਡ ਵਿਮੈਨ ਪ੍ਰੈਜੀਡੈਂਟ ਆਫ ਐਸ ਜੀ ਪੀ ਸੀ। ਉਹ 1900 ਫਿਰ ਇੱਕ ਰਿਕਾਰਡ ਹੈਗਾ, ਉਹ ਹੈਗਾ 27 ਸਾਲਾਂ ਦਾ, ਉਹ ਕਿਹਦੇ ਨਾਮ 'ਤੇ ਹੈ? ਗੁਰਚਰਨ ਸਿੰਘ ਟੌੜਾ, ਸਰਦਾਰ ਗੁਰਚਰਨ ਸਿੰਘ ਟੌੜਾ ਦੇ ਨਾਮ 'ਤੇ ਵਰਲਡ ਰਿਕਾਰਡ ਹੈਗਾ, ਸੋਰੀ ਐਸ ਜੀ ਪੀ ਸੀ ਦਾ ਰਿਕਾਰਡ ਆ। ਇਹ ਬਾਬਾ ਖੜਕ ਸਿੰਘ ਦੀ ਫੋਟੋ ਹੈ ਜਿਹੜੇ ਪਹਿਲੇ ਇਲੈਕਟਡ ਪ੍ਰੈਜੀਡੈਂਟ ਬਣੇ ਸੀ। ਉਹ 27 ਈਅਰਸ ਤੱਕ ਗੁਰਚਰਨ ਸਿੰਘ ਟੌੜਾ ਸਾਹਿਬ 27 ਈਅਰ ਤੱਕ ਐਸ ਜੀ ਪੀ ਸੀ ਦੇ ਪ੍ਰੈਜੀਡੈਂਟ ਰਹੇ। ਅੱਜ ਦੀ ਡੇਟ ਦੇ ਵਿੱਚ ਹਰਜਿੰਦਰ ਸਿੰਘ ਧਾਮੀ, 2022 'ਚ ਇਲੈਕਸ਼ਨ ਹੋਇਆ, ਹਰਜਿੰਦਰ ਸਿੰਘ ਧਾਮੀ ਜਿਹੜੇ ਆ ਉਹ ਐਸ ਜੀ ਪੀ ਸੀ ਦੇ ਇਲੈਕਸ਼ਨ ਪ੍ਰੈਜੀਡੈਂਟ ਹੈਗੇ ਆ।
ਇਹਨੇ ਰੀਸੈਂਟਲੀ ਬੀਬੀ ਜਗੀਰ ਕੌਰ ਨੂੰ ਇਲੈਕਸ਼ਨਾਂ ਦੇ ਵਿੱਚ ਹਰਾਇਆ। ਬੀਬੀ ਜਗੀਰ ਕੌਰ 20 ਇਲੈਕਸ਼ਨਾਂ 'ਚ ਖੜੀ ਸੀਗੀ ਅਤੇ ਦੋਨੋਂ ਦੇ ਵਿੱਚ ਮਤਲਬ ਕਿ ਇਲੈਕਸ਼ਨ ਲਈ ਕੰਟੈਸਟ ਹੋਇਆ। ਹਰਜਿੰਦਰ ਸਿੰਘ ਧਾਮੀ SGPC ਦੇ ਪਹਿਲੇ ਪ੍ਰੈਜੀਡੈਂਟ, ਸੋਰੀ ਪਹਿਲੇ ਹੁਣ ਪ੍ਰੈਜੀਡੈਂਟ ਪ੍ਰੈਜੀਡੈਂਟ ਬਣੇ। ਹਾਂ, ਔਰ ਅੱਗੇ ਇੱਕ ਹੋਰ ਫੈਕਟ ਹੈਗਾ, SGPC ਦਾ ਵੋਟਰ ਬਣਨ ਲਈ 21 ਸਾਲ ਦੀ ਏਜ ਚਾਹੀਦੀ ਹੈ, ਜਿਵੇਂ ਇੰਡੀਆ ਦਾ ਵੋਟਰ ਬਣਨ ਲਈ 18 ਸਾਲ ਦੀ ਏਜ ਚਾਹੀਦੀ ਹੈ ਨਾ, ਪਰ SGPC ਦਾ ਵੋਟਰ ਬਣਨ ਲਈ ਘੱਟੋ ਘੱਟ 21 ਸਾਲ ਦੀ ਏਜ ਚਾਹੀਦੀ ਹੈ। ਉਹ ਆਪਣੇ ਆਪ ਨੂੰ ਐਜ਼ ਏ ਵੋਟਰ ਰਜਿਸਟਰ ਕਰ ਸਕਦਾ, ਪਰ ਨਾਲ ਸਿੱਖ ਹੋਣਾ ਜ਼ਰੂਰੀ ਹੈ। ਠੀਕ ਹੈ, ਮਤਲਬ ਕੋਈ ਵੀ ਨਹੀਂ, ਜ਼ਰੂਰੀ ਨਹੀਂ ਹਰ ਬੰਦਾ ਜਾ ਕੇ ਕਰ ਲਵੇ, ਉਹ ਸਿੱਖ ਹੋਣਾ ਜ਼ਰੂਰੀ, ਉਹ ਆਪਣੇ ਦਾੜੀ ਨਾ ਕੱਟਦਾ ਹੋਵੇ, ਆਪਣੇ ਕੇਸ ਨਾ ਕੱਟਦਾ ਹੋਵੇ, ਸਿੱਖੀ ਸਰੂਪ ਹੋਣਾ ਜ਼ਰੂਰੀ ਹੈ ਉਹਦਾ, ਹੈ ਤਾਂ ਉਹ ਕਰ ਸਕਦਾ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸੈਡ, ਸ਼੍ਰੋਮਣੀ ਅਕਾਲੀ ਦਲ, ਇਹ ਕਿਵੇਂ ਹੋਣ ਦੇ ਵਿੱਚ ਆਈ। ਇਹ ਜਿਹੜੀ SGPC ਦੀ ਪਹਿਲੀ ਮੀਟਿੰਗ ਸੀ, ਫਸਟ ਮੀਟਿੰਗ ਆਫ SGPC, ਇਹ ਉਹ ਤਾਂ 12 ਦਸੰਬਰ ਨੂੰ ਹੋਈ ਸੀ। ਉਦੋਂ ਬਾਅਦ ਉਸੀ ਮੀਟਿੰਗ ਦੇ ਵਿੱਚ 14 ਦਸੰਬਰ ਨੂੰ, 14 ਦਸੰਬਰ 1920, ਪਹਿਲੀ ਮੀਟਿੰਗ 12 ਨੂੰ ਸ਼ੁਰੂ ਹੋਈ ਸੀ, ਪਰ ਜਿਹੜੇ ਇਹਨੇ ਇੱਕ ਨਵੀਂ ਬੋਡੀ ਨੂੰ ਜਨਮ ਦਿੱਤਾ ਉਹ ਸੀਗਾ ਸ਼੍ਰੋਮਣੀ ਅਕਾਲੀ ਦਲ। ਉਹਦਾ ਡੇਟ ਕਿਹੜੀ ਹੈ, 14 ਦਸੰਬਰ 1920। ਇਹਨਾਂ ਨੇ ਇੱਕ ਨਵੀਂ ਬੋਡੀ ਨੂੰ ਜਨਮ ਦਿੱਤਾ ਇਸ ਦਿਨ ਨੂੰ, ਉਹਦਾ ਨਾਮ ਸੀ ਸ਼੍ਰੋਮਣੀ ਅਕਾਲੀ ਦਲ। ਉਹਦਾ ਕੰਮ ਸੀਗਾ ਟੂ ਲਿਬਰੇਟ ਗੁਰਦੁਆਰਾ ਵਿਦ ਨੋਨ ਵਾਇਲੈਂਟ ਮੈਥਡਸ, ਠੀਕ ਹੈ, ਵਿਦ ਕੋਨਸਟੀਟਿਊਸ਼ਨਲ ਮੈਥਡਸ, ਤਾਂ ਕਿ ਇਹ ਨੋਨ ਵਾਇਲੈਂਟ ਪ੍ਰੋਟੈਸਟ ਕਰਕੇ, ਨੋਨ ਵਾਇਲੈਂਟ ਮੈਥਡ ਯੂਜ ਕਰਕੇ ਜਿਹੜੇ ਇਹ ਸਾਰੇ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਇਆ ਜਾ ਸਕੇ। ਇਸ ਤਰੀਕੇ ਦੇ ਨਾਲ 14 ਦਸੰਬਰ 1920 ਨੂੰ ਸ਼੍ਰੋਮਣੀ ਅਕਾਲੀ ਦਲ ਦਾ, ਹਾਲਾਂਕਿ ਬ੍ਰਿਟਿਸ਼ ਸਰਕਾਰ ਨੇ ਬੜਾ ਹਾਰਸ਼ ਰਵੱਈਆ ਰੱਖਿਆ ਟਵਰਡਸ SGPC। ਕਾਰਨ ਉਹਦਾ ਕੀ ਸੀਗਾ, ਕਾਰਨ ਇਹ ਸੀਗਾ, ਥੋੜ੍ਹਾ ਜਿਹਾ ਪਹਿਲਾਂ ਆਪਾਂ ਇਹਦੀ ਗੱਲ ਕਰੀਏ, ਇਹ ਜਿਹੜੀ SGPC ਆ ਇਹ ਬਣ ਗਈ ਲੈਜਿਸਲੇਚਰ, ਔਰ ਸ਼੍ਰੋਮਣੀ ਅਕਾਲੀ ਦਲ ਜਿਹੜੀ ਸੀਗੀ ਸੈਡ, ਇਹ ਬਣ ਗਈ ਐਗਜ਼ੈਕਟਿਵ। ਇਹਨਾਂ ਦੋਨਾਂ ਦੇ ਵਿੱਚ ਐਗਜ਼ੈਕਟਿਵ ਦਾ ਔਰ ਲੈਜਿਸਲੇਚਰ ਦਾ ਰਿਲੇਸ਼ਨ ਸਥਾਪਿਤ ਹੋ ਗਿਆ। ਲੈਜਿਸਲੇਚਰ ਦਾ ਕੰਮ ਕੀ ਹੁੰਦਾ, ਕਾਨੂੰਨ ਬਣਾਉਣੇ, ਠੀਕ ਹੈ, ਲਾਅ ਫਾਰਮੇਸ਼ਨ, ਜਾਂ ਮਤਲਬ ਕਿ ਕੋਈ ਵੀ ਪੋਲਿਸੀ ਫਾਰਮੂਲੇਸ਼ਨ ਕਰਨੀ, ਲਾਅ ਫਾਰਮੂਲੇਟ ਕਰਨਾ, ਇਹ ਲੈਜਿਸਲੇਚਰ ਦਾ ਕੰਮ। ਐਗਜ਼ੈਕਟਿਵ ਦਾ ਕੀ ਕੰਮ ਹੁੰਦਾ, ਉਹਨਾਂ ਨੂੰ ਲਾਗੂ ਕਰਨਾ, ਠੀਕ ਹੈ। ਇਹ ਸ਼੍ਰੋਮਣੀ ਅਕਾਲੀ ਦਲ ਦਾ ਬਰਥ ਐਜ਼ ਏ ਐਗਜ਼ੈਕਟਿਵ ਬੋਡੀ ਕੀਤਾ ਗਿਆ ਸੀਗਾ, ਐਜ਼ ਏ ਐਗਜ਼ੈਕਟਿਵ ਬੋਡੀ ਕੀਤਾ ਗਿਆ ਸੀ, ਔਰ ਇਹਦਾ ਕੰਮ ਸੀਗਾ ਕਿ ਸ਼੍ਰੋਮਣੀ SGPC ਕੋਈ ਕਿਸੇ ਵੀ ਗੁਰਦੁਆਰੇ ਨੂੰ ਲਿਬਰੇਟ ਕਰਨ ਲਈ ਹੁਕਮ ਜਾਰੀ ਕਰਦੀ ਹੈ ਤਾਂ ਉਹ ਕਰੂੰਗਾ ਕੌਣ, ਉਹ ਕਰਨਾ ਹੈ ਸੈਡ ਨੇ, ਸ਼੍ਰੋਮਣੀ ਅਕਾਲੀ ਦਲ ਨੇ, ਠੀਕ ਹੈ। ਸੈਡ ਆਪਣੇ ਨਾਲ ਆਪਣੇ ਬੰਦੇ ਲੈ ਕੇ ਜਾਊਂਗਾ, SGPC ਦੇ ਮੈਂਬਰ ਵੀ ਹੋ ਸਕਦਾ ਉਹਦੇ ਵਿੱਚ, ਉਹ ਜਾ ਕੇ ਗੁਰਦੁਆਰੇ 'ਤੇ ਗੁਰਦੁਆਰੇ ਨੂੰ ਆਜ਼ਾਦ ਕਰਵਾਉਣਗੇ, ਗੁਰਦੁਆਰਾ ਜਿਹੜਾ ਮਹੰਤਾਂ ਨੇ ਕਬਜ਼ਾ ਕੀਤਾ ਹੋਇਆ ਉਹਨਾਂ ਮਹੰਤਾਂ ਨੂੰ ਉੱਥੋਂ ਬਾਹਰ ਕੱਢਣਗੇ, ਪਰ ਕਿੱਦਾਂ ਕੱਢਣਗੇ, ਵਿਦ ਨੋਨ ਵਾਇਲੈਂਟ ਮੈਥਡਸ, ਕੋਨਸਟੀਟਿਊਸ਼ਨਲ ਮੈਥਡਸ, ਜਾ ਕੇ ਪ੍ਰੋਟੈਸਟ ਕਰਨਗੇ, ਦੀਵਾਨ ਸਜਾਉਣਗੇ, ਠੀਕ ਹੈ, ਉਹਨਾਂ ਨਾਲ ਗੱਲਬਾਤ ਕਰਨਗੇ, ਸਮਝਾਉਣਗੇ, ਆਮ ਲੋਕਾਂ ਨੂੰ ਆਪਣੇ ਨਾਲ ਜੋੜਨਗੇ, ਇਸ ਤਰੀਕੇ ਦੇ ਨਾਲ ਗੁਰਦੁਆਰੇ ਨੂੰ ਆਜ਼ਾਦ ਕੀਤਾ ਜਾਊਂਗਾ। ਇਹ ਸਾਰੇ ਹੁਕਮ ਕੌਣ ਜਾਰੀ ਕਰੂੰਗਾ, SGPC, ਅਤੇ ਕੰਮ ਕੌਣ ਕਰੂੰਗਾ, ਸ਼੍ਰੋਮਣੀ ਅਕਾਲੀ ਦਲ। ਇਸ ਤਰੀਕੇ ਦੇ ਨਾਲ ਇਹਨਾਂ ਦੋਨਾਂ ਦਾ ਰਿਲੇਸ਼ਨ ਇਸਟੈਬਲਿਸ਼ ਹੁੰਦਾ। ਹੁਣ ਆਪਾਂ ਗੱਲ ਕਰਨ ਲੱਗੇ ਸੀਗੇ ਬ੍ਰਿਟਿਸ਼ ਸਰਕਾਰ, ਬ੍ਰਿਟਿਸ਼ ਸਰਕਾਰ ਨੇ ਹੋਇਆ ਕੀ ਕਿ ਜਿਹੜੇ ਮਹੰਤ ਸੀਗੇ, ਠੀਕ ਹੈ, ਜਿਹੜੇ ਮਹੰਤ ਸੀਗੇ ਇਹ ਸਾਰੇ ਅਸਲ 'ਚ ਬ੍ਰਿਟਿਸ਼ ਸਰਕਾਰ ਦੇ ਪਿੱਠੂ ਸੀਗੇ, ਠੀਕ ਹੈ, ਇਹਨਾਂ ਨੂੰ ਬ੍ਰਿਟਿਸ਼ ਦੀ ਪੂਰੀ ਸਪੋਰਟ ਸੀਗੀ, ਠੀਕ ਹੈ। ਹਾਲਾਂਕਿ ਬ੍ਰਿਟਿਸ਼ ਸਰਕਾਰ ਨੇ ਇਹ ਤਾਂ ਸਿੱਖਾਂ ਨੂੰ ਕਹਿ ਦਿੱਤਾ ਕਿ ਤੁਸੀਂ ਆਪਣੇ ਗੁਰਦੁਆਰੇ ਆਪ ਮੈਨੇਜ ਕਰੋ, ਠੀਕ ਹੈ, ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਬਰਥ ਹੋਇਆ, ਜਦੋਂ SGPC ਨੇ ਗੁਰਦੁਆਰਾ ਨੂੰ ਆਜ਼ਾਦ ਕਰਵਾਉਣ ਲਈ ਮੂਵਮੈਂਟਸ, ਪ੍ਰੋਟੈਸਟ ਮੂਵਮੈਂਟਸ ਵਗੈਰਾ ਚਲਾਈਆਂ, ਤਾਂ ਇਹ ਸਭ ਤੋਂ ਵੱਡੀ ਸਮੱਸਿਆ ਕਿਹਨਾਂ ਨੂੰ ਆਈ, ਮਹੰਤਾਂ ਨੂੰ, ਠੀਕ ਹੈ। ਮਹੰਤਾਂ ਨੂੰ ਪ੍ਰੋਬਲਮ ਆਈ ਤਾਂ ਸਮਝ ਲਓ ਬ੍ਰਿਟਿਸ਼ ਨੂੰ ਵੀ ਪ੍ਰੋਬਲਮ ਆ ਗਈ, ਕਿਉਂਕਿ ਇਹ ਇੱਕ ਕਿਸਮ ਦਾ ਫੰਡ ਵੀ ਤਿਆਰ ਇਕੱਠਾ ਕਰਕੇ, ਪੈਸੇ ਇਕੱਠੇ ਕਰਕੇ ਵੀ ਬ੍ਰਿਟਿਸ਼ ਨੂੰ ਦਿੰਦੇ ਹੋਣਗੇ, ਠੀਕ ਹੈ। ਪਲੱਸ ਉਹਨਾਂ ਉਹ ਜੋ ਬ੍ਰਿਟਿਸ਼ ਕਹਿੰਦੇ ਸੀ ਸਮਾਜ ਦੇ ਵਿੱਚ ਉਹ ਲਾਗੂ ਕਰਨ ਦਾ ਕੰਮ ਵੀ ਮਹੰਤ ਕਰਦੇ ਸੀਗੇ, ਠੀਕ ਹੈ। ਤਾਂ ਇਸ ਤਰੀਕੇ ਦੇ ਨਾਲ ਅਸੀਂ ਕੀ ਦੇਖਿਆ ਫਿਰ ਬਾਅਦ ਦੇ ਵਿੱਚ ਕਿ ਮਤਲਬ ਕਿ ਇਹ SGPC ਔਰ ਸੈਡ ਔਰ ਬ੍ਰਿਟਿਸ਼,
ਇਹਨਾਂ ਦੋਨਾਂ ਦੇ ਵਿੱਚ ਜਿਹੜਾ ਰਿਲੇਸ਼ਨ ਸੀ ਉਹ ਬਹੁਤ ਖਰਾਬ ਹੋ ਗਿਆ। ਬ੍ਰਿਟਿਸ਼ ਸਰਕਾਰ ਮਹੰਤਾਂ ਨੂੰ ਸਪੋਰਟ ਕਰਦੀ ਸੀ, ਇਸ ਕਰਕੇ ਇਹਨਾਂ ਨੇ ਬ੍ਰਿਟਿਸ਼ ਸਰਕਾਰ ਨੇ SGPC ਔਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੜੇ ਸਾਰੇ ਹਾਰਸ਼ ਮੈਜ਼ਰ ਜਿਹੜੇ ਸੀ ਉਹ ਚੱਕਣੇ ਸ਼ੁਰੂ ਕਰਤੇ, ਗ੍ਰਿਫਤਾਰੀਆਂ ਕਰਨੀਆਂ ਸ਼ੁਰੂ ਕਰਤੀਆਂ, ਜੇਲ੍ਹਾਂ 'ਚ ਬੰਦਿਆਂ ਨੂੰ ਪਾਉਣਾ ਸ਼ੁਰੂ ਕਰਤਾ, ਮਹੰਤਾਂ ਨੂੰ ਸਪੋਰਟ ਕਰਨਾ ਸ਼ੁਰੂ ਕਰਤਾ, ਕੋਰਟਾਂ ਦੇ ਵਿੱਚ ਚਲੇ ਗਏ। ਕੋਰਟਾਂ ਦੇ ਵਿੱਚ ਖਾਸ ਤੌਰ 'ਤੇ ਪ੍ਰੋਪਰਟੀ ਦੇ ਬਹੁਤ ਸਾਰੇ ਕੇਸ ਕੋਰਟਾਂ 'ਚ ਪੈਂਡਿੰਗ ਹੋ ਗਏ, ਕਿਉਂਕਿ ਮਹੰਤ ਕਹਿੰਦੇ ਇਹ ਪ੍ਰੋਪਰਟੀ ਸਾਡੇ ਨਾਮ 'ਤੇ ਆ। ਤਾਂ ਗੁਰਦੁਆਰਾ ਸਾਰੀ ਐਜ਼ ਏ ਪ੍ਰੋਪਰਟੀ ਉਹਨੂੰ ਮੰਨਦੇ ਸੀ, ਉਹ ਕਹਿੰਦੇ ਸਾਡੇ ਨਾਮ 'ਤੇ ਆ। ਲੋਕ ਪ੍ਰੋਪਰਟੀ ਨੂੰ ਲੈ ਕੇ ਕੇਸ ਚੱਲਣ ਲੱਗ ਗਏ, SGPC ਕੇਸ ਲੜਨ ਲੱਗ ਗਈ। ਅਤੇ ਇੱਕ ਇਹਨਾਂ ਨੇ ਪੰਜਾਬੀ ਦੇ ਵਿੱਚ ਨਿਊਜ਼ ਪੇਪਰ ਵੀ ਚਲਾਇਆ ਹੋਇਆ ਸੀਗਾ, ਉਹਦਾ ਨਾਂ ਸੀ ਅਕਾਲੀ। ਸ਼੍ਰੋਮਣੀ ਅਕਾਲੀ ਦਲ ਨੇ ਨਿਊਜ਼ ਪੇਪਰ ਚਲਾਇਆ ਸੀ, ਉਹਦਾ ਨਾਂ ਸੀ ਅਕਾਲੀ। ਇੱਕ ਹੋਰ ਨਿਊਜ਼ ਪੇਪਰ ਸੀ, ਉਹਦਾ ਨਾਂ ਸੀ ਪਰਦੇਸੀ। ਪਰਦੇਸੀ ਉਰਦੂ 'ਚ ਸੀਗਾ ਔਰ ਅਕਾਲੀ ਪੰਜਾਬੀ 'ਚ ਸੀਗਾ। ਇਸ ਦੋਨਾਂ ਅਖਬਾਰਾਂ ਤੋਂ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਬੰਦਿਆਂ ਦੀਆਂ ਐਕਟੀਵਿਟੀਜ਼ ਉਹ 'ਚ ਪਬਲਿਸ਼ ਹੋਣ ਲੱਗ ਗਈਆਂ, ਸਪੋਰਟ ਉਹਨਾਂ ਨੂੰ ਮਿਲਣ ਲੱਗ ਗਈ। ਬ੍ਰਿਟਿਸ਼ ਵੀ ਬੜੇ ਪਰੇਸ਼ਾਨ ਹੋ ਗਏ, ਮਹੰਤ ਵੀ ਬੜੇ ਪਰੇਸ਼ਾਨ ਹੋ ਗਏ। ਮਹੰਤਾਂ ਨੂੰ, ਮਹੰਤਾਂ ਦੀ ਜਿਹੜੀ ਇਮੇਜ ਸੀਗੀ ਉਹ ਇਹਦੇ ਵਿੱਚ ਛਪਣ ਲੱਗ ਗਈ, ਅਤੇ ਉਹਨਾਂ ਨੂੰ ਲੱਗਿਆ ਸਾਡੀ ਇਮੇਜ ਖਰਾਬ ਹੋ ਰਹੀ ਆ। ਬ੍ਰਿਟਿਸ਼ ਨੂੰ ਵੀ ਲੱਗਿਆ ਸਾਡੀ ਇਮੇਜ ਖਰਾਬ ਹੋ ਰਹੀ ਹੈ। ਤਾਂ ਮਾਸਟਰ ਤਾਰਾ ਸਿੰਘ ਜਿਹੜਾ ਸੀ ਉਹ ਇਹਨਾਂ ਅਖਬਾਰਾਂ ਦਾ ਐਡੀਟਰ ਸੀਗਾ, ਦੋਨਾਂ ਦਾ ਉਹ ਬੜਾ ਇੰਪੋਰਟੈਂਟ ਰੋਲ ਪਲੇ ਕੀਤਾ ਉਹਨੇ। ਤਾਂ ਇਹਨਾਂ ਅਖਬਾਰਾਂ ਦਾ ਐਡੀਟਰ ਸੀਗਾ। ਅਤੇ ਇੱਕ ਇੰਪੋਰਟੈਂਟ ਘਟਨਾ ਹੋਈ 1923 ਦੇ ਵਿੱਚ, 12 ਅਕਤੂਬਰ 1923। 12 ਅਕਤੂਬਰ 1923 ਨੂੰ ਕੀ ਹੋਇਆ, ਇਹ ਇਲੀਗਲ ਐਂਟੀਟੀਜ਼ ਕਹਿ ਕੇ, ਇਹ ਜਿਹੜੀਆਂ ਦੋਨੋਂ ਬੋਡੀ ਸੀਗੀਆਂ SGPC ਔਰ ਸ਼੍ਰੋਮਣੀ ਅਕਾਲੀ ਦਲ, ਇਹਨਾਂ ਦੋਨਾਂ ਨੂੰ ਇਲੀਗਲ ਐਕਟੀਵਿਟੀਜ਼ ਕਹਿ ਕੇ ਬ੍ਰਿਟਿਸ਼ ਗਵਰਨਮੈਂਟ ਨੇ ਇਹਨਾਂ 'ਤੇ ਬੈਨ ਲਾਤਾ। ਠੀਕ ਹੈ, ਇਹਨਾਂ ਨੂੰ ਬੈਨ ਕਰਤਾ। ਦੋਨੋਂ ਬੋਡੀਆਂ ਸ਼੍ਰੋਮਣੀ ਅਕਾਲੀ ਦਲ ਅਤੇ SGPC ਦੋਨੋਂ ਬੈਨ ਹੋ ਗਈਆਂ। ਬੈਨ ਹੋਣ ਦੇ ਨਾਲ ਇਹ ਦੋਨੋਂ ਖਤਮ, ਹਾਲਾਂਕਿ ਇਹਨਾਂ ਦੀਆਂ ਬੈਨ ਭਾਵੇਂ ਹੋ ਗਈਆਂ, ਇਹਨਾਂ ਦੀ ਜਿਹੜੀ ਐਕਟੀਵਿਟੀ ਸੀਗੀਆਂ ਉਹ ਕੰਟੀਨਿਊਡ ਰਹੀਆਂ। ਇਹਨਾਂ ਨੇ ਜਿੰਨੇ ਵੀ ਮੋਰਚੇ ਲਾਏ ਹੋਏ ਸੀਗੇ, ਚਾਹੇ ਜੈਤੋਂ ਦਾ ਮੋਰਚਾ ਸੀਗਾ, ਚਾਹੇ ਉਹ ਨਨਕਾਣਾ ਸਾਹਿਬ ਦਾ ਮੋਰਚਾ ਸੀਗਾ, ਚਾਹੇ ਉਹ ਬੇਰੀਆਂ ਉੱਥੇ ਤਰਨ ਤਾਰਨ ਦੇ ਵਿੱਚ ਬੇਰੀਆਂ ਦਾ ਮੋਰਚਾ ਸੀਗਾ, ਬੇਰੀਆਂ ਦੇ ਬਾਗ ਨੂੰ ਲੈ ਕੇ ਮੋਰਚਾ ਲਾਇਆ ਹੋਇਆ ਸੀ। ਠੀਕ ਹੈ, ਜਿੰਨੇ ਵੀ ਮੋਰਚੇ ਲੱਗੇ ਹੋਏ ਸੀ ਉਹ ਸਾਰੇ ਦੇ ਸਾਰੇ ਮੋਰਚੇ ਇਹਨਾਂ ਨੇ ਕੰਟੀਨਿਊ ਰੱਖੇ, ਇਹਨਾਂ ਨੂੰ ਬੰਦ ਨਹੀਂ ਕੀਤੇ ਭਾਵੇਂ ਇਹ ਬੈਨ ਹੋ ਗਏ। ਬਾਅਦ 'ਚ ਬ੍ਰਿਟਿਸ਼ ਸਰਕਾਰ ਨੇ 1925 ਦੇ ਵਿੱਚ ਇਹ ਜਿਹੜਾ ਐਕਟ, ਸ਼੍ਰੋਮਣੀ ਗੁਰਦੁਆਰਾ ਐਕਟ 1925 ਪਾਸ ਕੀਤਾ, ਔਰ ਗੁਰਦੁਆਰਾ ਐਕਟ ਜਦੋਂ 1925 ਪਾਸ ਕਰਕੇ ਗਵਰਨਮੈਂਟ ਨੇ ਉਹ ਦੋਨੋਂ ਬੋਡੀ, ਸ਼੍ਰੋਮਣੀ ਅਕਾਲੀ ਦਲ ਵੀ ਔਰ SGPC ਵੀ, ਦੋਨਾਂ ਬੋਡੀ ਨੂੰ ਮਤਲਬ ਕਿ ਰਿਕੋਗਨਾਈਜ਼ ਕਰ ਦਿੱਤਾ। ਪਹਿਲਾਂ ਇਹ ਪੰਜਾਬ ਅਸੈਂਬਲੀ 'ਚ ਪਾਸ ਹੋਇਆ, ਬਾਅਦ 'ਚ ਇਹ ਪੰਜਾਬ ਅਸੈਂਬਲੀ 'ਚ ਪਾਸ ਕਰਕੇ ਇਹਨਾਂ ਨੇ ਬੋਰਡ ਬਣਾਇਆ। ਠੀਕ ਹੈ, ਫਿਰ ਇਹਨਾਂ ਨੇ ਸੈਂਟਰ ਗਵਰਨਮੈਂਟ ਨੇ ਗੁਰਦੁਆਰਾ ਐਕਟ ਪਾਸ ਕਰਤਾ ਔਰ ਇੱਕ ਜੁਡੀਸ਼ੀਅਲ ਕਮਿਸ਼ਨ ਵੀ ਬਣਾਇਆ। ਮਤਲਬ ਜਿਵੇਂ ਆਪਾਂ SGPC ਲੈਜਿਸਲੇਚਰ ਹੋ ਗਈ, ਸ਼੍ਰੋਮਣੀ ਅਕਾਲੀ ਦਲ ਐਗਜੈਕਟਿਵ ਹੋ ਗਈ, ਇੱਕ ਤੀਸਰੀ ਬੋਡੀ ਜੁਡੀਸ਼ਰੀ ਹੋ ਗਈ, ਇੱਕ ਕੰਪਲੀਟ ਸਰਕਾਰ ਬਣ ਗਈ ਨਾ। ਗਵਰਨਮੈਂਟ ਦੇ, ਜੇ ਆਪਾਂ ਸਰਕਾਰ ਦੀ ਗੱਲ ਕਰੀਏ ਤਾਂ ਗਵਰਨਮੈਂਟ ਦੇ ਵੀ ਤਿੰਨੋਂ ਹੀ ਔਰਗਨ ਹੁੰਦੇ ਆ ਨਾ। ਠੀਕ ਹੈ, ਲੈਜਿਸਲੇਚਰ, ਐਗਜੈਕਟਿਵ, ਜੁਡੀਸ਼ਰੀ, ਅਤੇ ਤਿੰਨ ਔਰਗਨ ਹੋਗੇ। ਤਾਂ ਉਹਨੂੰ ਬਾਅਦ ਇੱਦਾਂ ਇਹ ਵੀ ਇੱਕ ਕਿਸਮ ਦੀ ਇਲੈਕਟਡ ਬੋਡੀ, ਇਲੈਕਟਡ ਗਵਰਨਮੈਂਟ ਬ੍ਰਿਟਿਸ਼ ਗਵਰਨਮੈਂਟ ਨੇ ਤਿਆਰ ਕਰ ਦਿੱਤੀ, ਜਿਹਦੇ ਵਿੱਚ ਤਿੰਨੋਂ ਬੋਡੀਆਂ ਬਣਾਤੀਆਂ। ਜੁਡੀਸ਼ਰੀ ਕਮਿਸ਼ਨ ਵੀ ਬਣਾਤਾ ਜਿਹਦੇ ਵਿੱਚ ਸਿੱਖ ਜੱਜ ਹੋਣਗੇ, ਸਿੱਖ ਲਾਇਰ ਹੋਣਗੇ, ਅੱਜ ਵੀ ਆਏ ਹੋਏ। ਤਾਂ ਇਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ, ਉਸ ਤੋਂ ਪਹਿਲਾਂ ਇਹ SGPC, ਇਹ ਹੋਣ ਦੇ ਵਿੱਚ ਆ ਗਈਆਂ। ਹੁਣ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ, ਇਹਦੇ ਬਾਰੇ 'ਚ ਥੋੜ੍ਹਾ ਜਿਹਾ ਕੁਛ ਫੈਕਟਸ ਡਿਸਕਸ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦਾ ਬਰਥ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਇਹ 14 ਦਸੰਬਰ 1920 ਨੂੰ ਹੋਇਆ ਸੀਗਾ। SGPC ਦੀ ਪਹਿਲੀ ਮੀਟਿੰਗ ਦੇ ਵਿੱਚ ਇਹਦਾ ਬਰਥ ਹੋਇਆ ਸੀਗਾ ਔਰ SGPC ਐਜ਼ ਏ ਲੈਜਿਸਲੇਚਰ ਸੀ। ਠੀਕ ਹੈ, ਔਰ ਸੈਡ ਐਜ਼ ਏ ਐਗਜੈਕਟਿਵ ਬੋਡੀ ਸੀ। ਸੈਡ ਜਿਹੜੀ ਸੀ ਉਹ ਐਗਜੈਕਟਿਵ ਬੋਡੀ ਸੀ, SGPC ਜਿਹੜੀ ਸੀ ਐਜ਼ ਏ ਲੈਜਿਸਲੇਚਰ। ਇਸ ਤਰੀਕੇ ਦੇ ਨਾਲ ਇਹਦਾ ਜਿਹੜਾ ਵੀ ਬਰਥ ਹੋਇਆ ਸੀਗਾ। ਅਤੇ SGPC ਜਿੰਨੇ ਵੀ ਮੋਰਚੇ ਲਾਉਣ ਦੇ ਡਿਸੀਜਨ ਲੈਂਦੀ ਸੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਲਾਗੂ ਕਰਦੀ ਸੀ। ਸਰਮੁਖ ਸਿੰਘ ਝਬਾਲ, ਹੀ ਵਾਜ ਫਸਟ ਪ੍ਰੈਜੀਡੈਂਟ ਆਫ ਸ਼੍ਰੋਮਣੀ ਅਕਾਲੀ ਦਲ, ਉਹਦਾ ਨਾਮ ਕੀ ਸੀਗਾ, ਸਰਮੁਖ ਸਿੰਘ ਝਬਾਲ। ਇਹ SGPC ਦਾ ਪਹਿਲਾ ਪ੍ਰੈਜੀਡੈਂਟ ਸੀਗਾ, ਸੋਰੀ, ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾ ਪ੍ਰੈਜੀਡੈਂਟ ਸੀਗਾ। ਠੀਕ ਹੈ, ਇਹਨਾਂ ਨੇ ਸਾਰੇ ਗੁਰਦੁਆਰਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਮਤਲਬ ਉਹਨਾਂ ਨੂੰ ਆਜ਼ਾਦ ਕਰਾਉਣ ਲਈ ਮੋਰਚੇ ਲਾਏ। ਅਤੇ ਇਹਨਾਂ ਨੇ ਐਂਟੀ ਸਾਈਮਨ ਕਮਿਸ਼ਨ ਜਿਹੜਾ ਪ੍ਰੋਟੈਸਟ ਹੋਇਆ ਸੀ ਉਹਦੇ ਵਿੱਚ ਵੀ ਇਹਨਾਂ ਨੇ ਪਾਰਟੀਸਪੇਟ ਕੀਤਾ ਸੀ। ਬਾਅਦ 'ਚ 1928 ਦੀ ਗੱਲ ਆ,
ਸਿਵਲ ਡਿਸਓਬੀਡੀਐਂਸ ਮੂਵਮੈਂਟ ਜਿਹੜੀ ਚੱਲੀ ਸੀ ਉਹਦੇ ਵਿੱਚ ਵੀ ਇਹਨਾਂ ਨੇ ਪਾਰਟੀਸਪੇਟ ਕੀਤਾ ਸੀਗਾ। ਉਹਦੇ ਬਾਅਦ ਐਂਟੀ ਪਾਕਿਸਤਾਨ ਰੈਜ਼ੋਲੂਸ਼ਨ ਜਿਹੜਾ ਪਾਸ ਕੀਤਾ ਸੀਗਾ ਉਹਦੇ ਖਿਲਾਫ ਮੁਸਲਿਮ ਲੀਗ ਨੇ ਐਂਟੀ ਪਾਕਿਸਤਾਨ ਰੈਜ਼ੋਲੂਸ਼ਨ ਪਾਸ ਕੀਤਾ ਸੀਗਾ। ਉਹਦੇ ਖਿਲਾਫ ਜਿਹੜੇ ਮੋਰਚੇ ਲੱਗੇ ਸੀ, ਪ੍ਰੋਟੈਸਟ ਹੋਏ ਸੀ, ਉਹਦੇ ਵਿੱਚ ਵੀ ਇਹਨਾਂ ਨੇ ਪਾਰਟੀਸਪੇਟ ਕੀਤਾ ਸੀਗਾ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬੀ ਸੂਬਾ ਮੋਰਚਾ ਲਾਇਆ, ਇਹਦੇ ਵਿੱਚ ਮਾਸਟਰ ਤਾਰਾ ਸਿੰਘ ਅਤੇ ਸੰਤ ਫਤਿਹ ਸਿੰਘ ਦੋ ਇੰਪੋਰਟੈਂਟ ਲੀਡਰ ਸੀਗੇ। ਫੋਟੋ ਮਾਸਟਰ ਤਾਰਾ ਸਿੰਘ ਦੀ ਆ, ਮਾਸਟਰ ਤਾਰਾ ਸਿੰਘ ਦੇ ਨਾਲ ਸੀ ਸੰਤ ਫਤਿਹ ਸਿੰਘ, ਸੰਤ ਫਤਿਹ ਸਿੰਘ ਸੀਗੇ। ਪਹਿਲਾਂ ਸ਼ੁਰੂਆਤੀ ਜਿਹੜਾ ਸਟਰਗਲ ਸੀਗਾ ਉਹ ਮਾਸਟਰ ਤਾਰਾ ਸਿੰਘ ਨੇ ਕੀਤਾ 1956 ਤੱਕ। ਉਸ ਤੋਂ ਬਾਅਦ ਇਹਨੂੰ ਟੇਕ ਓਵਰ ਕਰ ਲਿਆ ਸੰਤ ਫਤਿਹ ਸਿੰਘ ਨੇ, ਅਤੇ ਜਦੋਂ ਫਿਰ 1966 'ਚ ਪੰਜਾਬ ਬਣਿਆ ਤਾਂ ਉਦੋਂ ਤੱਕਰ ਮਾਸਟਰ ਸੰਤ ਫਤਿਹ ਸਿੰਘ ਨੇ ਪੰਜਾਬੀ ਸੂਬਾ ਮੋਰਚਾ ਲੀਡ ਕੀਤਾ। ਸ਼੍ਰੋਮਣੀ ਅਕਾਲੀ ਦਲ ਬਾਦਲ, ਇਹ ਆਪਾਂ ਮੈਂ ਤਾਂ ਇਹਨੂੰ ਵਿੱਚ ਪੁਆਇੰਟ ਕੀਤਾ ਕਿ 1999 ਤੋਂ ਬਾਅਦ ਪੰਜਾਬ ਦੇ ਵਿੱਚ ਘੱਟੋ ਘੱਟ ਨਹੀਂ ਤਾਂ 20 ਦੇ ਆਸ ਪਾਸ ਜਿਹੜੀਆਂ ਸਾਈਡ ਬਣ ਗਈਆਂ, ਸ਼੍ਰੋਮਣੀ ਅਕਾਲੀ ਦਲ ਬਣ ਗਈਆਂ। ਉਹ ਜੋ 6 ਤਾਂ ਜਿਹੜੀਆਂ ਸੀ ਉਹ ਵੱਡੀਆਂ ਸੀਗੀਆਂ, ਤਾਂ ਇਹ 6 ਤਾਂ ਵੱਡੀਆਂ ਸੀਗੀਆਂ। ਉਹਦੇ ਬਾਅਦ ਫਿਰ 2003 ਦੇ ਵਿੱਚ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਿਰਕਰਮੀ ਲੀਡਰ ਪਾਰਟੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਸੀਗੀ, ਇਸ ਪ੍ਰਕਾਸ਼ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਥੱਲੇ। ਇਹਨੂੰ ਇਲੈਕਸ਼ਨ ਕਮਿਸ਼ਨ ਨੇ ਰਿਕੋਗਨਾਈਜ਼ ਕੀਤਾ। ਵੱਡੀਆਂ 6 ਪਾਰਟੀਆਂ ਜਿਹੜੀਆਂ ਸੀਗੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਕਲੇਮ ਕੀਤਾ ਕਿ ਅਸੀਂ ਸੈਡ ਹਾਂ। ਆਪਾਂ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਗੱਲ ਕਰਦੇ ਹਾਂ ਕਿ ਕੌਣ ਕੌਣ ਬੰਦਾ ਪੰਜਾਬ ਦਾ ਚੀਫ ਮਿਨਿਸਟਰ ਬਣਿਆ। ਸਭ ਤੋਂ ਪਹਿਲਾਂ ਇਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਤਰਫ ਤੋਂ 1967 ਦੇ ਵਿੱਚ ਗੁਰਨਾਮ ਸਿੰਘ ਪਹਿਲੇ ਪੰਜਾਬ ਦੇ ਚੀਫ ਮਿਨਿਸਟਰ ਬਣੇ, ਗੁਰਨਾਮ ਸਿੰਘ, ਠੀਕ ਹੈ। ਇਹ 1967 'ਚ ਹੀ ਬਣੇ, ਕੁਛ ਮਹੀਨਿਆਂ ਵਾਸਤੇ ਹੀ ਬਣੇ ਸੀਗੇ। ਉਸ ਤੋਂ ਬਾਅਦ ਲਕਸ਼ਮਣ ਸਿੰਘ ਗਿੱਲ, ਇਹ ਵੀ 1967 ਤੋਂ ਲੈ ਕੇ 1968 ਤੱਕ ਇਹ ਵੀ ਸਾਈਡ ਵੱਲੋਂ ਹੀ ਪੰਜਾਬ ਦੇ ਚੀਫ ਮਿਨਿਸਟਰ ਬਣੇ ਸੀਗੇ। ਉਸ ਤੋਂ ਬਾਅਦ ਗੁਰਨਾਮ ਸਿੰਘ ਦੁਬਾਰਾ ਪੰਜਾਬ ਦੇ ਚੀਫ ਮਿਨਿਸਟਰ ਬਣੇ 1969-70, ਲਗਭਗ ਇੱਕ ਸਾਲ ਵਾਸਤੇ ਗੁਰਨਾਮ ਸਿੰਘ ਸੈਕਿੰਡ ਟਾਈਮ ਪੰਜਾਬ ਦੇ ਸੀ ਐੱਮ ਬਣੇ। ਉਹਦੇ ਬਾਅਦ ਪ੍ਰਕਾਸ਼ ਸਿੰਘ ਬਾਦਲ ਜਿਹੜੇ ਬੜੇ ਬਾਦਲ ਸਾਹਿਬ 1970-1971 ਇੱਕ ਸਾਲ ਵਾਸਤੇ ਪਹਿਲੀ ਵਾਰ ਸੀ ਐੱਮ ਬਣੇ ਸੀ ਪੰਜਾਬ ਦੇ 1970 ਦੇ ਵਿੱਚ, ਲਗਭਗ ਇੱਕ ਸਾਲ ਵਾਸਤੇ, ਠੀਕ ਹੈ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਹੀ ਦੁਬਾਰਾ 1970 ਤੋਂ ਲੈ ਕੇ 1980 ਤੱਕ 1977-1980 ਦੁਬਾਰਾ ਇਹ ਪੰਜਾਬ ਦੇ ਸੀ ਐੱਮ ਬਣੇ, ਠੀਕ ਹੈ। ਫਿਰ ਸੁਰਜੀਤ ਸਿੰਘ ਬਰਨਾਲਾ 1985-87 ਤੱਕ ਪੰਜਾਬ ਦੇ ਚੀਫ ਮਿਨਿਸਟਰ ਬਣੇ ਸ਼੍ਰੋਮਣੀ ਅਕਾਲੀ ਦਲ ਵੱਲੋਂ। ਸੁਰਜੀਤ ਸਿੰਘ ਬਰਨਾਲਾ 1985 ਤੋਂ ਲੈ ਕੇ 1987 ਤੱਕ, ਦੋ ਸਾਲਾਂ ਤੋਂ। 1987 'ਚ ਪੰਜਾਬ 'ਚ ਪ੍ਰੈਜੀਡੈਂਟ ਰੂਲ ਲੱਗ ਗਿਆ ਜਿਹੜਾ ਕਿ 1992 ਤੱਕ ਹੈ, ਬੜਾ ਸਭ ਤੋਂ ਲੰਬਾ ਪ੍ਰੈਜੀਡੈਂਟ ਰੂਲ ਸੀਗਾ। ਉਸ ਤੋਂ ਬਾਅਦ ਚੀਫ ਮਿਨਿਸਟਰ ਬਣੇ ਪ੍ਰਕਾਸ਼ ਸਿੰਘ ਬਾਦਲ ਚੌਥੀ ਵਾਰ 1997 ਦੇ ਵਿੱਚ। ਇਹ ਦੋ ਸਾਲ ਤੱਕ ਰਹੇ, 1997 ਤੋਂ ਲੈ ਕੇ 2000 ਤੱਕ, ਅਤੇ ਚੌਥੀ ਔਰ ਪੰਜਵੀਂ ਵਾਰੀ ਲਗਾਤਾਰ ਦੋ ਵਾਰ ਸੀ ਐੱਮ ਬਣੇ ਪ੍ਰਕਾਸ਼ ਸਿੰਘ ਬਾਦਲ 2007 ਤੋਂ ਲੈ ਕੇ 2017 ਤੱਕ, 2007 ਤੋਂ ਲੈ ਕੇ 2017 ਤੱਕ ਚੌਥੀ ਔਰ ਪੰਜਵੀਂ ਵਾਰੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਤਰਫ ਤੋਂ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਸੀ ਐੱਮ ਬਣੇ। ਇਸ ਤਰੀਕੇ ਦੇ ਨਾਲ ਇਸ ਪਾਰਟੀ ਨੇ ਸਾਨੂੰ ਗੁਰਨਾਮ ਸਿੰਘ, ਲਕਸ਼ਮਣ ਸਿੰਘ ਗਿੱਲ, ਪ੍ਰਕਾਸ਼ ਸਿੰਘ ਬਾਦਲ, ਸੁਰਜੀਤ ਸਿੰਘ ਬਰਨਾਲਾ, ਇਹ ਚਾਰ ਬੰਦੇ ਐਜ਼ ਏ ਸੀ ਐੱਮ ਦਿੱਤੇ ਆ। ਗੁਰਨਾਮ ਸਿੰਘ ਦੋ ਵਾਰ ਬਣੇ, ਠੀਕ ਹੈ, ਲਕਸ਼ਮਣ ਸਿੰਘ ਇੱਕ ਵਾਰ ਬਣੇ, ਪ੍ਰਕਾਸ਼ ਸਿੰਘ ਬਾਦਲ ਜੀ 5 ਵਾਰ ਬਣੇ, ਸੁਰਜੀਤ ਸਿੰਘ ਬਰਨਾਲਾ 1 ਵਾਰ ਬਣੇ। ਇਸ ਤਰੀਕੇ ਦੇ ਨਾਲ ਇਹ ਚਾਰ ਬੰਦਿਆਂ ਨੂੰ ਬੰਦੇ ਜਿਹੜੇ ਉਹ ਪੰਜਾਬ ਨੂੰ ਐਜ਼ ਏ ਸੀ ਐੱਮ ਮਿਲੇ ਸ਼੍ਰੋਮਣੀ ਅਕਾਲੀ ਦਲ ਨੂੰ। ਹੁਣ ਆਪਾਂ ਇੱਕ ਗੱਲ ਕਰਦੇ ਹਾਂ ਸਿਟੀ ਅੰਮ੍ਰਿਤ ਅਨੰਦਪੁਰ ਸਾਹਿਬ ਦੇ ਬਾਰੇ 'ਚ। ਅਨੰਦਪੁਰ ਸਾਹਿਬ ਦੇ ਵਿੱਚ ਇਹ ਫੋਟੋ ਵਿਰਾਸਤੇ ਖਾਲਸਾ ਦੀ ਲੱਗੀ ਹੈ। ਇਹ ਵਿਰਾਸਤੇ ਖਾਲਸਾ ਜਿਹੜਾ ਸੀ ਇਹ ਵੀ ਬਾਦਲ ਸਾਹਿਬ ਦੀ ਦੇਣ ਹੈ, ਉਹਨਾਂ ਦੇ ਟਾਈਮ 'ਚ ਇਹ ਬਣਿਆ, ਹਾਲਾਂਕਿ ਅੱਜ ਵੀ ਬਣ ਰਿਹਾ। ਇਹਦੇ ਵਿੱਚ ਇਹਦੀ ਕੰਸਟਰਕਸ਼ਨ ਚੱਲ ਰਹੀ ਹੈ ਹਾਲੇ ਵੀ। ਇਹਦੇ ਵਿੱਚ ਇੱਕ ਸੈਕਿੰਡ ਫੇਜ਼ ਜਿਹੜਾ ਹੈ ਉਹ ਵਿੱਚ ਸਿੱਖ ਹਿਸਟਰੀ ਦੇ ਕੁਛ ਈਵੈਂਟਸ ਨੂੰ ਦਰਸਾਇਆ ਜਾ ਰਿਹਾ, ਉਹ ਬਣ ਰਿਹਾ। ਅਨੰਦਪੁਰ ਸਾਹਿਬ ਸ਼ਹਿਰ ਦੀ ਗੱਲ ਕਰਦੇ ਹਾਂ। ਅਨੰਦਪੁਰ ਸਾਹਿਬ ਸ਼ਹਿਰ ਜਿਹੜਾ ਸੀ ਉਹ ਕਿਹਨੇ ਵਸਾਇਆ, ਠੀਕ ਹੈ। ਕਈ ਵਾਰ ਇਹ ਸਵਾਲ ਆਉਂਦਾ ਹੈ ਔਰ ਲੋਕ ਕੀ ਆਂਸਰ ਦਿੰਦੇ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਨਹੀਂ, ਇਹਦਾ ਆਂਸਰ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ, 1665, ਠੀਕ ਹੈ। 1665 ਇਹ ਸ਼ਹਿਰ ਦਾ ਪਹਿਲਾ ਨਾਮ ਸੀਗਾ ਮੁੱਖੋਵਾਲ। ਪਹਿਲਾ ਨਾਮ ਕੀ ਸੀਗਾ? ਮੁੱਖੋਵਾਲ, ਠੀਕ ਹੈ। ਮੁੱਖੋਵਾਲ ਇੱਥੇ ਇੱਕ ਡਾਕੂ ਹੁੰਦਾ ਸੀਗਾ ਮੁੱਖੋ, ਠੀਕ ਹੈ। ਉਸ ਏਰੀਏ ਦੇ ਵਿੱਚ, ਪਹਾੜੀ ਏਰੀਏ ਦੇ ਵਿੱਚ ਇੱਕ ਡਾਕੂ ਸੀਗਾ ਮੁੱਖੋ,
ਉਹ ਬੜਾ ਫੇਮਸ ਸੀਗਾ, ਉਹਦੇ ਨਾਮ ਤੋਂ ਉਸ ਏਰੀਏ ਦਾ ਨਾਮ ਸੀ ਮੁੱਖੋ ਮੁੱਖੋਵਾਲ। ਠੀਕ ਹੈ, ਗੁਰੂ ਤੇਗ ਬਹਾਦਰ ਨੇ ਉੱਥੇ ਕੁਛ ਲੈਂਡ ਖਰੀਦੀ ਸੀਗੀ ਰਾਣੀ ਚੰਪਾ ਕੋਲੋਂ, ਜਿਹੜਾ ਕਿ ਰਾਜਾ ਦੀਪ ਚੰਦ ਦੀ ਵਿਡੋ ਸੀ। ਰਾਜਾ ਦੀਪ ਚੰਦ ਉੱਥੇ ਇੱਕ ਸਮਾਲ ਰਾਜਾ ਸੀਗਾ, ਉਹਦੀ ਵਿਡੋ ਸੀ, ਉਹਦੇ ਕੋਲੋਂ ਇਹ ਲੈਂਡ ਖਰੀਦੀ ਸੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਰਾਣੀ ਚੰਪਾ ਕੋਲੋਂ। ਔਰ ਉੱਥੇ ਛੋਟਾ ਸ਼ਹਿਰ ਵਸਾਇਆ ਸੀ, ਉਹਦਾ ਨਾਂ ਸੀ ਚੱਕ ਨਾਨਕੀ, ਬੀਬੀ ਨਾਨਕੀ ਦੇ ਨਾਮ ਦੇ ਪਿੱਛੋਂ। ਹਾਲਾਂਕਿ ਇਹ ਕੰਟੀਨਿਊ ਨਹੀਂ ਹੋਇਆ। ਠੀਕ ਹੈ, ਔਰ ਜਲਦੀ ਹੀ ਇੱਥੇ ਹੋਰ ਲੈਂਡ ਖਰੀਦੀ ਗਈ, ਉਹ ਮਰਜ ਕਰਤੀ ਗਈ, ਔਰ ਇਹ ਸ਼੍ਰੀ ਗੁਰੂ ਬਾਅਦ ਦੇ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦੇ ਵਿੱਚ ਇਹਨੂੰ ਨਵਾਂ ਨਾਮ ਦਿੱਤਾ ਗਿਆ। ਹਾਲਾਂਕਿ ਇਹ ਅਨੰਦਪੁਰ ਸਾਹਿਬ ਨਾਮ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਦਿੱਤਾ, ਇਹ ਉਸ ਤੋਂ ਪਹਿਲਾਂ ਹੀ ਸੀਗਾ, ਪਰ ਇਹਨੂੰ ਸ਼ਹਿਰ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਨਵਾਂ ਨਾਮ ਦਿੱਤਾ, ਸ਼੍ਰੀ ਗੁਰੂ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਕਈ ਵਾਰ ਗਏ, ਫਿਰ ਵਾਪਸ ਆਏ, ਅਤੇ ਜਦੋਂ 5 ਕਿਲ੍ਹਿਆਂ ਦੀ ਕੰਸਟਰਕਸ਼ਨ ਕਰਵਾਈ ਫਿਰ ਇਹਨੂੰ ਨਾਮ ਮਿਲਿਆ ਅਨੰਦਪੁਰ ਸਾਹਿਬ। ਤਾਂ ਇਹਦੇ ਵਿੱਚ 6 ਕਿਲ੍ਹਿਆਂ ਦੀ ਕੰਸਟਰਕਸ਼ਨ ਜਦੋਂ ਹੋਈ, ਟੋਟਲ 6 ਕਿਲ੍ਹੇ ਹੈਗੇ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ 6 ਕਿਲ੍ਹੇ ਬਣਵਾਏ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ 6 ਕਿਲ੍ਹੇ ਬਣਾਏ, ਅਤੇ ਫਿਰ ਇਹ ਜਦੋਂ ਕੰਸਟਰਕਸ਼ਨ ਕੰਪਲੀਟ ਹੋਈ ਉਸ ਤੋਂ ਬਾਅਦ ਮੁੱਖੋਵਾਲ ਦਾ ਜਿਹੜਾ ਨਾਮ ਸੀਗਾ ਉਹ ਅਨੰਦਪੁਰ ਸਾਹਿਬ ਹੋਇਆ। ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ, ਕਿੱਥੇ ਕੀਤੀ ਸੀ? ਕੇਸਗੜ੍ਹ ਸਾਹਿਬ ਕਿਲ੍ਹੇ ਦੇ ਵਿੱਚ। ਇਹ ਕਈ ਵਾਰ ਸਵਾਲ ਉੱਠਦਾ ਕਿਹੜੇ ਕਿਲ੍ਹੇ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ? ਠੀਕ ਹੈ, ਉਹਦਾ ਨਾਮ ਹੈ ਕੇਸਗੜ੍ਹ ਸਾਹਿਬ। ਕੇਸਗੜ੍ਹ ਸਾਹਿਬ ਕਿਲ੍ਹੇ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਇਸ ਤੋਂ ਇਲਾਵਾ ਜਿਹੜੇ ਬਾਕੀ 5 ਕਿਲ੍ਹੇ ਸੀਗੇ ਉਹਦਾ ਨਾਮ ਸੀਗਾ ਆਨੰਦਗੜ੍ਹ ਕਿਲ੍ਹਾ, ਠੀਕ ਹੈ, ਆਨੰਦਗੜ੍ਹ ਫੋਰਟ। ਦੂਸਰਾ ਸੀਗਾ ਲੋਹਗੜ੍ਹ ਕਿਲ੍ਹਾ, ਲੋਹਗੜ੍ਹ ਫੋਰਟ। ਤੀਸਰਾ ਸੀਗਾ ਹੋਲਗੜ੍ਹ ਕਿਲ੍ਹਾ, ਚੌਥਾ ਸੀ ਫਤਿਹਗੜ੍ਹ ਕਿਲ੍ਹਾ, ਔਰ ਪੰਜਵਾਂ ਸੀਗਾ ਤਾਰਾਗੜ੍ਹ ਕਿਲ੍ਹਾ। ਇਹਨਾਂ ਦੇ ਨਾਮ ਵੀ ਥੋੜ੍ਹੇ ਇੰਪੋਰਟੈਂਟ ਆ, ਜਿਵੇਂ ਆਨੰਦਗੜ੍ਹ ਉਹ ਆਸ਼ੀਰਵਾਦ ਦਾ ਕਿਲ੍ਹਾ, ਫੋਰਟ ਆਫ ਬਲਿਸ। ਜਿਵੇਂ ਲੋਹਗੜ੍ਹ ਆ ਉਹ ਤਾਕਤ ਦਾ ਕਿਲ੍ਹਾ, ਫੋਰਟ ਆਫ ਸਟੀਲ। ਹੋਲਗੜ੍ਹ ਆ ਉਹ ਕਲਰ ਦਾ ਕਿਲ੍ਹਾ, ਰੰਗ ਦਾ ਕਿਲ੍ਹਾ, ਫੋਰਟ ਆਫ ਕਲਰਸ। ਫਤਿਹਗੜ੍ਹ ਸੀ ਵਿਕਟਰੀ ਦਾ ਕਿਲ੍ਹਾ, ਫੋਰਟ ਆਫ ਵਿਕਟਰੀ। ਇੱਦਾਂ ਹੀ ਤਾਰਾਗੜ੍ਹ ਸੀਗਾ ਫੋਰਟ ਆਫ ਸਟਾਰਸ, ਇੱਦਾਂ ਹੀ ਕੇਸਗੜ੍ਹ ਸੀਗਾ। ਇਹ ਕਿਲ੍ਹੇ ਜਿਹੜੇ ਸੀ 6 ਕਿਲ੍ਹੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿੱਚ ਬਣਾਏ ਸੀ, ਬਾਅਦ 'ਚ ਸ਼੍ਰੀ ਗੋਬਿੰਦ ਸਿੰਘ ਜੀ ਨੇ ਹੀ ਇਹਨਾਂ ਨੂੰ ਅਨੰਦਪੁਰ ਸਾਹਿਬ ਦਾ ਨਾਮ ਦਿੱਤਾ ਸੀਗਾ। ਅਤੇ ਉੱਥੇ ਆਪਾਂ ਵਿਰਾਸਤ ਖਾਲਸਾ ਦੀ ਗੱਲ ਕਰਦੇ ਹਾਂ, ਇਹ ਜਿਵੇਂ ਆਪਾਂ ਹੋਟਲ ਆਈ ਵਿਰਾਸਤ ਖਾਲਸਾ ਉੱਥੇ ਕੰਸਟਰਕਸ਼ਨ ਹੋਈ ਆ, ਇਹ 2011 ਦੇ ਵਿੱਚ ਇਹਦੀ ਫਾਊਂਡੇਸ਼ਨ ਰੱਖੀ ਗਈ ਸੀਗੀ। ਇਹ 300 ਸਾਲਾ ਖਾਲਸਾ ਪੰਥ ਦਾ ਮਨਾਇਆ ਜਾ ਰਿਹਾ ਸੀਗਾ, ਔਰ 350 ਸਾਲਾ ਅੰਮ੍ਰਿਤ ਬਣਾਇਆ ਜਾ ਰਿਹਾ ਸੀਗਾ ਅਨੰਦਪੁਰ ਸਾਹਿਬ ਦਾ। 300 ਸਾਲਾ ਖਾਲਸਾ ਪੰਥ ਦਾ ਬਣਾਇਆ ਗਿਆ, 350 ਸਾਲਾ ਅਨੰਦਪੁਰ ਸਾਹਿਬ ਦਾ ਮਨਾਇਆ ਗਿਆ। ਇਸ ਤਰੀਕੇ ਦੇ ਨਾਲ ਇਹ ਸ਼ਹਿਰ ਬਸਾਇਆ ਗਿਆ। ਇਹਦੀ 2015 'ਚ 350 ਸਾਲ ਪੂਰੇ ਹੁੰਦੇ ਆ, 2015 'ਚ 2015 ਦੇ ਵਿੱਚ ਇਹਦਾ ਉਦਘਾਟਨ ਕੀਤਾ ਗਿਆ। ਤਾਂ 2015 'ਚ ਉਦਘਾਟਨ ਹੋਇਆ, ਉਦੋਂ 350 ਸਾਲ ਪੂਰੇ ਹੋ ਗਏ। ਵਿਰਾਸਤ ਖਾਲਸਾ ਕਿਵੇਂ ਬਣਿਆ ਉਹਦੀ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਇਹਦਾ ਆਈਡੀਆ ਸਭ ਤੋਂ ਪਹਿਲਾਂ ਕੌਣ ਲੈ ਕੇ ਆਇਆ? ਉਸ ਬੰਦੇ ਦਾ ਨਾਮ ਸੀਗਾ ਅਮਰਦੀਪ ਸਿੰਘ ਬਹਿਲ। ਵਿਰਾਸਤ ਖਾਲਸਾ ਦਾ ਆਈਡੀਆ ਕਿਹਨੇ ਫਲੋਟ ਕੀਤਾ ਸਭ ਤੋਂ ਪਹਿਲੀ? ਇਹ ਮੇ ਬੀ 2004-5 ਦੀਆਂ ਗੱਲਾਂ। ਇਸ ਅਮਰਦੀਪ ਸਿੰਘ ਬਹਿਲ ਇਹਦਾ ਇੱਕ ਡਿਜ਼ਾਇਨਰ ਸੀਗਾ, ਚੀਫ ਆਰਕੀਟੈਕਟ ਸੀਗਾ, ਇੱਕ ਦਿੱਲੀ ਬੇਸਡ ਡਿਜ਼ਾਇਨਰ ਆਰਕੀਟੈਕਟ ਸੀਗਾ, ਉਹ ਇਹ ਆਈਡੀਆ ਲੈ ਕੇ ਆਇਆ ਸੀਗਾ। ਔਰ ਇਹਦਾ ਚੀਫ ਆਰਕੀਟੈਕਟ ਕੌਣ ਸੀਗਾ? ਉਹ ਸੀ ਮੋਸ਼ੇ ਸੈਫਦੀ। ਇਹ ਬੋਸਟਨ ਦੇ ਵਿੱਚ ਰਹਿੰਦਾ ਸੀਗਾ, ਪਰ ਇਹ ਇਜ਼ਰਾਈਲੀ ਆਰਕੀਟੈਕਟ ਸੀਗਾ। ਇਹ ਬੋਸਟਨ 'ਚ ਰਹਿਣ ਵਾਲਾ ਇੱਕ ਇਜ਼ਰਾਈਲੀ ਆਰਕੀਟੈਕਟ ਸੀਗਾ ਮੋਸ਼ੇ ਸੈਫਦੀ। ਇਹ ਹੀ ਵਾਜ ਚੀਫ ਆਰਕੀਟੈਕਟ ਆਫ ਵਿਰਾਸਤ ਖਾਲਸਾ। ਹੁਣ ਆਪਾਂ ਨਵਾਂ ਟੌਪਿਕ ਕਰਦੇ ਹਾਂ, ਉਹ ਹੈਗਾ ਆਨੰਦ ਮੈਰਿਜ ਐਕਟ 2012। ਇਹ 1909 ਵੀ ਆਨੰਦ ਮੈਰਿਜ ਐਕਟ ਹੈ, 2012 ਵੀ ਆਨੰਦ ਮੈਰਿਜ ਐਕਟ ਹੈ। ਠੀਕ ਹੈ, 2012 ਦੇ ਇਹਨੂੰ ਦੁਬਾਰਾ ਪਾਸ ਕੀਤਾ ਗਿਆ ਸੀਗਾ 1909 ਵਾਲੇ ਦੀ। ਆਨੰਦ ਮੈਰਿਜ ਐਕਟ ਇਹ ਵੀ ਗੁਰਦੁਆਰਾ ਰਿਫੋਰਮ ਮੂਵਮੈਂਟ ਹੀ ਹੈ ਕਿਸਮ ਦੀ। ਸ਼੍ਰੀ ਗੁਰੂ ਰਾਮਦਾਸ ਜੀ ਨੇ ਆਨੰਦ ਕਾਰਜ ਲਿਖੇ। ਆਨੰਦ ਕਾਰਜ ਕਿਹਨੇ ਲਿਖੇ ਸੀ? ਲਾਵਾਂ ਕਿਹਨੇ ਲਿਖੀਆਂ? ਕਿੰਨੀਆਂ ਲਾਵਾਂ ਹੁੰਦੀਆਂ? 4। ਔਰ ਆਨੰਦ ਕਾਰਜ ਜਾਂ ਲਾਵਾਂ ਕਿਹਨੇ ਲਿਖੀਆਂ? ਸ਼੍ਰੀ ਗੁਰੂ ਰਾਮਦਾਸ ਜੀ ਨੇ। ਉਹਦਾ ਪਿੱਛੇ ਕਾਰਨ ਕੀ ਸੀਗਾ? ਉਹਨੂੰ ਮੈਰਿਜ ਨੂੰ ਸਿੰਪਲੀਫਾਈ ਕਰਨਾ,
ਮੈਰਿਜ ਦੇ ਜਿਹੜਾ ਸੀਗਾ ਉਹਨਾਂ ਨੂੰ ਸਿੰਪਲੀਫਾਈ ਕਰਨਾ, ਦੂਜਾ ਸੀਗਾ ਉਹਨੂੰ ਵਰਨੈਕੂਲਰ ਲੈਂਗੁਏਜ 'ਚ ਲਿਖਣਾ। ਪਰ ਜਦੋਂ ਸ਼੍ਰੀ ਗੁਰੂ ਰਾਮਦਾਸ ਜੀ ਨੇ ਆਨੰਦ ਕਾਰਜ ਲਿਖ ਦਿੱਤੇ, ਉਹਨੂੰ ਕਿਸੇ ਸਰਕਾਰ ਨੇ ਕੋਡੀਫਾਈ ਨਹੀਂ ਕੀਤਾ, ਉਹਦੇ ਉਹਦੇ ਨਾਲ ਰਿਲੇਟਡ ਕੋਈ ਕਾਨੂੰਨ ਨਹੀਂ ਬਣਿਆ। ਉਹਨਾਂ ਨਾਲ ਰਿਲੇਟਡ ਕੋਈ ਕਾਨੂੰਨ ਨਹੀਂ ਬਣਿਆ, ਉਹ ਆਨੰਦ ਮੈਰਿਜ ਐਕਟ ਬਣ ਗਿਆ, ਸੋਰੀ ਆਨੰਦ ਕਾਰਜ ਲਿਖੀ ਗਿਆ, ਲੋਕ ਉਹਨੂੰ ਫੋਲੋ ਕਰਨ ਲੱਗ ਗਏ। ਬ੍ਰਿਟਿਸ਼ ਗਵਰਨਮੈਂਟ ਨੇ 1909 ਦੇ ਵਿੱਚ ਆਨੰਦ ਮੈਰਿਜ ਐਕਟ 1909 ਪਾਸ ਕੀਤਾ। ਉਹ ਜਿਹੜਾ ਆਨੰਦ ਕਾਰਜ ਲਿਖਿਆ ਹੋਇਆ ਸੀ ਉਹਨੂੰ 1909 ਦੇ ਵਿੱਚ ਕੋਡੀਫਾਈ ਕਰ ਦਿੱਤਾ ਗਿਆ। ਇਹਨੂੰ ਲਿਖਣ ਦੇ ਵਿੱਚ ਸਭ ਤੋਂ ਇੰਪੋਰਟੈਂਟ ਰੋਲ ਜਿਹੜਾ ਪਲੇਅ ਕੀਤਾ ਉਹ ਸੀਗਾ ਨਾਭੇ ਦੇ ਰਾਜਾ ਰਿਪੂ ਦਮਨ ਸਿੰਘ ਨੇ। ਰਿਪੂ ਦਮਨ ਸਿੰਘ ਨੇ ਨਾਭੇ ਦਾ ਰਾਜਾ ਸੀਗਾ, ਇਹਨੇ ਸਰਕਾਰ ਦੇ ਪਿੱਛੇ ਪਏ, ਇਹਨਾਂ ਨੇ ਬ੍ਰਿਟਿਸ਼ ਗਵਰਨਮੈਂਟ ਨੂੰ ਪ੍ਰੈਸ਼ਰਾਈਜ਼ ਕੀਤਾ ਕਿ ਸਾਡਾ ਜਿਹੜਾ ਜਿਹੜੀ ਮੈਰਿਜ ਸੈਰੀਮਨੀ ਹੈ ਉਹਨੂੰ ਕੋਡੀਫਾਈ ਕੀਤਾ ਜਾਵੇ, ਉਹਦੇ ਨਾਲ ਰਿਲੇਟਡ ਲੋਅ ਬਣਾਏ ਜਾਣ, ਠੀਕ ਹੈ। ਔਰ ਕਈ ਵਾਰ ਸਵਾਲ ਆਉਂਦਾ ਭਾਈ ਕਾਨ ਸਿੰਘ ਨਾਭਾ ਜਿਹੜਾ ਸੀਗਾ ਉਹਨੇ ਇਸ ਬਿੱਲ ਦਾ ਡਰਾਫਟ ਤਿਆਰ ਕੀਤਾ ਸੀ 1909 ਵਾਲੇ ਦਾ। ਕਾਨ ਸਿੰਘ ਨਾਭਾ, ਕਾਨ ਸਿੰਘ ਨਾਭਾ ਜਿਹੜਾ ਸੀਗਾ ਉਹਨੇ ਇਸ ਇਹ ਜਿਹੜਾ ਆਨੰਦ ਮੈਰਿਜ ਐਕਟ ਹੈ ਇਹਦਾ ਡਰਾਫਟ ਤਿਆਰ ਕੀਤਾ। ਰਿਪੂ ਦਮਨ ਸਿੰਘ ਦੇ ਇਹ ਕੋਰਟ ਦੇ ਵਿੱਚ ਹੋਏਗਾ, ਅਤੇ ਇਹਨੇ ਰਿਪੂ ਦਮਨ ਸਿੰਘ ਨੇ ਔਰ ਬਾਅਦ ਵਿੱਚ ਸੁੰਦਰ ਸਿੰਘ ਮਜੀਠੀਆ ਨੇ ਵੀ ਬਹੁਤ ਇੰਪੋਰਟੈਂਟ ਰੋਲ ਪਲੇਅ ਕੀਤਾ। ਪੰਜਾਬ ਦੇ ਵਿੱਚੋਂ ਦਿੱਲੀ ਲੈ ਕੇ ਜਾਣ ਵਾਲਾ ਸੁੰਦਰ ਸਿੰਘ ਮਜੀਠੀਆ ਸੀਗਾ। ਉਹ ਤੋਂ ਬਾਅਦ ਇਹਨੇ ਬ੍ਰਿਟਿਸ਼ ਗਵਰਨਮੈਂਟ ਨੂੰ ਪ੍ਰੈਸ਼ਰਾਈਜ਼ ਕੀਤਾ, ਗੱਲਬਾਤ ਕੀਤੀ ਔਰ ਇਹਨੂੰ 1909 ਦੇ ਵਿੱਚ ਸੈਂਟਰਲ ਲੈਜਿਸਲੇਟਿਵ ਅਸੈਂਬਲੀ 'ਚੋਂ ਪਾਸ ਕਰਵਾ ਕੇ ਐਕਟ ਬਣਵਾਇਆ। ਆਨੰਦ ਮੈਰਿਜ ਐਕਟ 1909 ਜਿਹੜਾ ਸੀਗਾ ਉਹ ਈਵਨ ਆਫਟਰ ਇੰਡੀਪੈਂਡੈਂਸ ਤੱਕ ਚੱਲਦਾ ਰਿਹਾ 1955 ਤੱਕ। 1955 ਤੱਕ ਕਿਵੇਂ? 1955 ਦੇ ਵਿੱਚ ਹਿੰਦੂ ਮੈਰਿਜ ਐਕਟ ਪਾਸ ਹੋ ਗਿਆ, ਠੀਕ ਹੈ। 1955 'ਚ ਹਿੰਦੂ ਇੰਡੀਅਨ ਪਾਰਲੀਮੈਂਟ ਨੇ ਹਿੰਦੂ ਮੈਰਿਜ ਐਕਟ ਪਾਸ ਕਰਤਾ। ਹਿੰਦੂ ਕੋਰਟ ਬਿੱਲ ਸੀਗਾ ਇਹ ਹਿੰਦੂ ਕੋਰਟ ਬਿੱਲ ਦੇ ਅੱਗੇ ਤਿੰਨ ਪਾਰਟ ਆ, ਉਹਦੇ ਵਿੱਚੋਂ ਹਿੰਦੂ ਮੈਰਿਜ ਐਕਟ ਇੱਕ ਸੀਗਾ, ਠੀਕ ਹੈ। ਤਾਂ ਹਿੰਦੂ ਮੈਰਿਜ ਐਕਟ ਪਾਸ ਹੋ ਗਿਆ ਔਰ ਹਿੰਦੂ ਮੈਰਿਜ ਐਕਟ ਹਿੰਦੂ ਹੁਣ ਹੋਇਆ ਕਿ ਜਿਹੜੇ ਹਿੰਦੂ ਸੀਗੇ ਨਾ ਇਹਦੇ ਵਿੱਚ ਸਾਰੇ ਆ ਗਏ। ਕੌਣ ਕੌਣ ਆ ਗਏ? ਸਿੱਖ, ਸਿੱਖ ਆ ਗਏ, ਠੀਕ ਹੈ। ਇਹਦੇ ਵਿੱਚ ਬੋਧੀ ਆ ਗਏ, ਇਹਦੇ ਵਿੱਚ ਜੈਨੀ ਆ ਗਏ, ਇਹਦੇ ਵਿੱਚ ਪਾਰਸੀ ਆ ਗਏ। ਇਹ ਚਾਰ ਦੀਆਂ ਚਾਰਾਂ ਨੂੰ ਹਿੰਦੂ ਮੰਨ ਲਿਆ ਗਿਆ, ਠੀਕ ਹੈ। ਇਹਨਾਂ ਚਾਰਾਂ ਨੂੰ ਹਿੰਦੂ ਮੰਨ ਲਿਆ ਗਿਆ। ਇਹ ਜਿਵੇਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਫੋਟੋ, ਇਹਦੇ ਵਿੱਚ ਆਪਾਂ ਦਿਖਾਇਆ ਕਿ ਗੁਰੂ ਗ੍ਰੰਥ ਸਾਹਿਬ ਦੀ ਚਾਰ ਫੇਰੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਆਪਾਂ ਜਿਹੜਾ ਮੈਰਿਜ ਕਰਦੇ ਹਾਂ, ਲਾਵਾਂ ਕਰਦੇ ਹਾਂ, ਉਹਨੂੰ ਕੋਡੀਫਾਈ ਕੀਤਾ 2009 ਦੇ ਵਿੱਚ। ਇਹ 1955 ਤੱਕ ਕੰਟੀਨਿਊ ਰਿਹਾ, ਪਰ 1955 ਦੇ ਵਿੱਚ ਹਿੰਦੂ ਮੈਰਿਜ ਐਕਟ ਪਾਸ ਹੋ ਗਿਆ। ਹਿੰਦੂ ਮੈਰਿਜ ਐਕਟ ਦੇ ਨਾਲ ਇਹਨਾਂ ਚਾਰਾਂ ਨੂੰ ਹਿੰਦੂ ਮੰਨਦੇ ਹੋਏ ਇਹਨਾਂ ਦੇ ਜਿਹੜੇ ਆਪਣੇ ਪਰਸਨਲ ਲੋਅ ਸੀਗੇ ਕਿਸੇ ਦੇ ਵੀ, ਚਾਹੇ ਸਿੱਖਾਂ ਦਾ ਸੀਗਾ ਆਨੰਦ ਮੈਰਿਜ ਐਕਟ, ਬੋਧੀਆਂ ਦਾ, ਜੈਨੀਆਂ ਦਾ, ਪਾਰਸੀਆਂ ਦਾ, ਇਹਨਾਂ ਦੇ ਵੀ ਹੋਣਗੇ, ਇਹ ਸਾਰੇ ਖਤਮ ਕਰਕੇ ਸਭ ਨੂੰ ਹਿੰਦੂ ਮੰਨਦੇ ਹੋਏ ਹਿੰਦੂ ਮੈਰਿਜ ਐਕਟ ਦੇ ਤਹਿਤ ਇਹਨਾਂ ਦੀ ਮੈਰਿਜਸ ਜਿਹੜੀਆਂ ਸੀ ਉਹ ਰਜਿਸਟਰ ਹੋਣ ਲੱਗ ਗਈ। ਇਹਨਾਂ ਨੂੰ ਜਿਹੜੇ ਸਰਟੀਫਿਕੇਟ ਸੀ ਮੈਰਿਜ ਸਰਟੀਫਿਕੇਟ ਉਹ ਹਿੰਦੂ ਮੈਰਿਜ ਐਕਟ ਦੇ ਤਹਿਤ ਮਿਲਣੇ ਸ਼ੁਰੂ ਹੋ ਗਏ। ਤਾਂ ਬੋਧੀ, ਜੈਨੀ, ਪਾਰਸੀ ਸਭ ਹਿੰਦੂ ਕਾਊਂਟ ਹੋਣ ਲੱਗ ਗਏ। ਤਾਂ ਚਾਹੇ ਉਹ ਮੈਰਿਜ ਕਰਵਾਉਣੀ ਹੋਵੇ, ਚਾਹੇ ਡਿਵੋਰਸ ਹੋਣਾ ਹੋਵੇ, ਚਾਹੇ ਅਡੋਪਸ਼ਨ ਹੋਣੀ ਹੋਵੇ ਜਾਂ ਕੋਈ ਹੋਰ ਜੋ ਵੀ ਕੰਮ ਕਰਨਾ ਹੋਵੇ ਇਹਨਾਂ ਰਿਲੇਟਡ। ਬਾਅਦ 'ਚ ਪਾਰਲੀਮੈਂਟ ਨੇ ਇਸ ਦੌਰਾਨ ਰਜਿਸਟਰੇਸ਼ਨ ਆਫ ਬਰਥ, ਮੈਰਿਜ ਐਂਡ ਡੈਥ ਐਕਟ 1969 ਵੀ ਪਾਸ ਕੀਤਾ। ਫਿਰ ਜਿਹੜੀ ਮੈਰਿਜ ਸੀਗੀ ਉਹਦੇ ਤਹਿਤ ਜਿਹੜਾ ਰਜਿਸਟਰੇਸ਼ਨ ਸੀ ਇਹਦੇ ਐਕਟ ਦੇ ਤਹਿਤ ਮਿਲਦੀ ਸੀ, ਮੈਰਿਜ ਸਰਟੀਫਿਕੇਟ ਇਸ ਐਕਟ ਦੇ ਤਹਿਤ ਮਿਲਦਾ ਸੀਗਾ। ਰਜਿਸਟਰੇਸ਼ਨ ਆਫ ਬਰਥ, ਮੈਰਿਜ ਐਂਡ ਡੈਥ ਐਕਟ 1969। ਤਾਂ ਇਹਦੇ ਵਿੱਚ ਵੀ ਸਾਰੇ ਬੋਧੀ, ਸਿੱਖ, ਜੈਨ, ਪਾਰਸੀ ਸਭ ਹਿੰਦੂ ਕਾਊਂਟ ਕੀਤੇ ਜਾਣ ਲੱਗੇ। ਹਿੰਦੂ ਮੈਰਿਜ ਐਕਟ ਦੇ ਨਾਲ ਦੇਸ਼ ਦੇ ਵਿੱਚ ਤਾਂ ਕੋਈ ਖਾਸ ਪ੍ਰੋਬਲਮ ਆਈ ਨਹੀਂ, ਪਰ ਮੇਨ ਪ੍ਰੋਬਲਮ ਆ ਗਈ NRIs ਨੂੰ, ਠੀਕ ਹੈ। ਪਹਿਲਾਂ ਤਾਂ ਜਿਹੜੇ NRI ਸੀਗੇ ਉਹ ਕੋਈ ਖਾਸ ਮਤਲਬ ਉਹਨਾਂ ਦਾ ਇੰਡੀਆ 'ਚ ਰੋਲ ਹੁੰਦਾ ਨਹੀਂ ਸੀਗਾ, ਪਰ ਬਾਅਦ ਦੇ ਵਿੱਚ ਜਦੋਂ 1970-80-90 ਦਾ ਦਸ਼ਕ ਆਇਆ ਅਤੇ NRI ਦੀ ਗਿਣਤੀ ਵਧਣ ਲੱਗੀ ਅਤੇ NRIs ਨੇ ਵੀ ਰੌਲਾ ਪਾਉਣਾ ਸ਼ੁਰੂ ਕਰਤਾ ਕਿ ਇਹ ਤਾਂ ਦਿਸ ਇਜ਼ ਪ੍ਰੋਬਲਮੈਟਿਕ ਫੋਰ NRIs। ਤਾਂ ਬਾਅਦ ਸਰਕਾਰ ਨੇ ਜਦੋਂ NRIs ਦੇ ਉੱਤੇ ਵੀ ਬਹੁਤ ਧਿਆਨ ਦੇਣਾ ਸ਼ੁਰੂ ਕੀਤਾ, NRIs ਇੱਕ ਜਨਮ ਡੇ ਵੀ ਮਨਾਉਣ ਲੱਗ ਗਏ, ਹੈ ਨਾ। ਪ੍ਰਵਾਸੀ ਭਾਰਤੀ ਦਿਵਸ 9 ਜਨਵਰੀ ਨੂੰ ਮਨਾਇਆ ਜਾਂਦਾ ਸ਼ਾਇਦ, ਹੈ ਨਾ, ਪ੍ਰਵਾਸੀ ਭਾਰਤੀ ਦਿਵਸ ਮਨਾਉਣ ਲੱਗ ਗਏ। ਤਾਂ ਇਸ ਤਰੀਕੇ ਦੇ ਨਾਲ ਮਤਲਬ ਕਿ ਇਹ NRIs ਦੀਆਂ ਪ੍ਰੋਬਲਮ ਜਿਹੜੀਆਂ ਆਉਣੀਆਂ ਸਾਹਮਣੇ ਸ਼ੁਰੂ ਹੋ ਗਈਆਂ।
और इस दौरान एक सुप्रीम कोर्ट की जजमेंट भी आई सी 2006 ਦੇ ਵਿੱਚ सुप्रीम कोर्ट ने एक जजमेंट दी। इस केस ਦੇ ਵਿੱਚ लिखता सीमा वर्सस अश्विनी कुमार 2006 एक केस का नाम ਸੀਗਾ सीमा वर्सस अश्विनी कुमार 2006 ਇਹਦੇ ਵਿੱਚ सुप्रीम कोर्ट ने एक जजमेंट दी सी। जजमेंट करता कि जिन्या भी मैरिजिज हो रही देश ਦੇ ਵਿੱਚ सारिया रजिस्टर की जा रजिस्ट्रेशन ਜਿਹੜੀ ਆ मैरिज ਦੀ ਉਹ कंपलसरी है तो ਇਹਦੇ ਨਾਲ की हो गया कि हर बंदे नूं सर्टिफिकेट देना कंपलसरी हो गया। हुण होया कि सिखां नूं बोधी जैनियां पारसियां नूं सब नूं जिहड़ा सर्टिफिकेट दिता जांदा सी उहदे विच उहनां नूं हिंदू ट्रीट किया जाता सी। और एन आर आई नूं की प्रॉब्लम आ गई कि जदों उह अपना मैरिज सर्टिफिकेट प्रस्तुत करते सी प्रेजेंट करते सी फॉरन गवर्नमेंट के सामने मतलब जिवें कनेडा चले गए इंग्लैंड चले गए अमेरिका चले गए तो उत्थे जदों अपने सर्टिफिकेट पेश करते तो वो हिंदू काउंट की गिनती उत्थे दी जो काउंटिंग होंगी सी जनगणना होंगी सी जां कोई कोई भी सरकार कोई रियायत दिंदी सी तां जां कोई सरकार कोई स्कीम चलाउंदी सी कोई लॉ बनाउंदी सी इंडिया के सिखां नूं भी हिंदू ही ट्रीट किया जाता सी। कहिंदे सी सानूं सिख रजिस्टर किया जाए सानूं सिख काउंट फार किया जाए जिहड़े इंडिया के एन आर आई सिख सी। ये सारियां प्रॉब्लम देखते हुए भारत सरकार ने आनंद मैरिज एक्ट 2012 जिहड़ा सी ओह दुबारा पास किया। इहदे विच सिखां दी जिहड़ी रजिस्ट्रेशन आ ओह सैपरेटली होण लग गई 2012 तों बाद जिहड़े सिख कपल आ उहनां नूं जिहड़ा सर्टिफिकेट आ सिख मैरिज सर्टिफिकेट ओह सिख मैरिज सर्टिफिकेट मिलना शुरू हो गया 2012 ऑनवर्ड। असीं देखिया कि जिद्दां हुण इंग्लैंड नूं कनेडा नूं अमेरिका नूं लोक जांदे आ तो वह जिहड़ा बर्थ सर्टिफिकेट लैके जांदे सॉरी मैरिज सर्टिफिकेट लैके जांदे आ ओह सिख कपल होने का सर्टिफिकेट उन्होंने मिलता उस लिखा जाता कि सिख कपल है। पर इस आनंद मैरिज एक्ट के नाल एक एनआरआई की एक प्रॉब्लम का सॉर्ट आउट हो गई। पर यह ना एक प्रॉब्लम ये होर जी एक दिक्कत पॉइंट आउट करनी जरूरी है वो हैगी है कि इस आनंद मैरिज एक्ट 2012 के डाइवोर्स प्रोविजन नहीं है डाइवोर्स प्रोविजन नहीं है ये क्योंकि जिहड़े आनंद मैरिज एक्ट 2012 जां आनंद मैरिज एक्ट 1909 ये ड्राफ्ट तैयार करने वाले जिहड़े लोग सीगे उन्होंने कहा कि जिहड़ी मैरिज आ वो एक सैक्रोसेंक्ट इंस्टीट्यूशन आ ठीक है सैक्रोसेंक्ट मतलब जिहनूं खत्म नहीं किया जा सकता। श्री गुरु ग्रंथ साहब की हजूरी के जिवें आपां अगर मैरिज परफॉर्म करते हैं तो मैरिज कदे खत्म नहीं हो सकती ਤਾਂ ਕਿਉਂਕਿ ਮੈਰਿਜ ਖਤਮ ਨਹੀਂ ਹੋ ਸਕਦੀ ਇਸ ਕਰਕੇ ਐਕਟ ਦੇ ਵਿੱਚ ਡਾਇਵੋਰਸ ਪ੍ਰੋਵੀਜ਼ਨ ਜਿਹੜੇ ਆ ਉਹ ਪਾਉਣ ਦੀ ਲੋੜ ਨਹੀਂ ਹੈ ਅਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਇੱਕ ਤਾਂ ਇੱਕ ਡਾਊਰੀ ਪ੍ਰੋਵੀਜ਼ਨਸ ਨਹੀਂ ਹੈਗੇ ਇਹਦੇ ਵਿੱਚ ਡਾਊਰੀ ਜਿਵੇਂ ਹਿੰਦੂ ਮੈਰਿਜ ਐਕਟ ਹੈ ਡਾਊਰੀ ਐਕਟ ਹੈ ਡਾਇਵੋਰਸ ਐਕਟ ਹੈ ਉਹਦੇ ਵਿੱਚ ਉਹਨਾਂ ਨੇ ਲਿਖਿਆ ਹੋਇਆ ਕਿ ਜਿਹੜੀਆਂ ਲਿਸਟ ਆਫ ਵੈਲਿਊਏਬਲ ਆਈਟਮਸ ਐਕਸਚੇਂਜ ਐਟ ਦ ਟਾਈਮ ਆਫ ਮੈਰਿਜ ਬਿਟਵੀਨ ਗਰੂਮ ਐਂਡ ਬਰਾਈਡ ਗਰੂਮ ਉਹ ਦੈਟ ਇਜ਼ ਕਾਲਡ ਡੌਰੀ ਉਹਦੀ ਲਿਸਟ ਆਊਟ ਉਹਨੂੰ ਲਿਸਟ ਕਰਨਾ ਜ਼ਰੂਰੀ ਹੈ ਪਰ ਉਹ ਲਿਸਟ ਬਾਅਦ 'ਚ ਵੀ ਹੋ ਸਕਦੀ ਹੈ ਜੇ ਕੋਈ ਡਾਇਵੋਰਸ ਪ੍ਰੋਵੀਜ਼ਨਸ ਨੂੰ ਯੂਜ਼ ਕਰਦਾ ਹੈ ਪਰ ਆਨੰਦ ਮੈਰਿਜ ਐਕਟ ਦੇ ਵਿੱਚ ਇਹ ਕੋਈ ਪ੍ਰੋਵੀਜ਼ਨਸ ਨਹੀਂ ਹੈਗੀ ਆਪਾਂ ਕਿਸੇ 'ਤੇ ਇਸ ਐਕਟ ਦੇ ਤਹਿਤ ਕਿਸੇ 'ਤੇ ਡਾਊਰੀ ਦਾ ਕੇਸ ਨਹੀਂ ਪਾਇਆ ਜਾ ਸਕਦਾ ਤਾਂ ਹਿੰਦੂ ਮੈਰਿਜ ਐਕਟ ਦੇ ਵਿੱਚ ਇਹ ਡਾਇਵੋਰਸ ਪ੍ਰੋਵੀਜ਼ਨਸ ਹੈਗੇ ਆ। ਹੁਣ ਇੱਕ ਤਾਂ ਮਤਲਬ ਇਸ਼ੂ ਇਹ ਆ ਕਿ ਕੋਈ ਸਿੱਖ ਕਪਲ ਆ ਠੀਕ ਹੈ सिख कपल है उन्हें जे तो मैरिज करनी है फिर तो वह आनंद मैरिज एक्ट 2012 च रजिस्टर हो जाएगा पर जे उन्हें डिवोर्स लेना है दैन ही दैट कपल हैज़ टू रिजॉर्ट टू हिंदू मैरिज एक्ट ठीक है हिंदू मैरिज एक्ट 1955 हिंदू मैरिज एक्ट 1955 मतलब कि उन्होंने फिर जे तो रजिस्ट्रेशन करवानी है आनंद मैरिज एक्ट जे डिवोर्स लेना है फिर दैट हैज़ टू गो टू कोर्ट विद हिंदू मैरिज एक्ट 1955। तो बहुत सारे जिहड़े क्रिटिक्स हैगे आ वो इनू इस आनंद मैरिज एक्ट 2012 नू एंटी वूमेन कहिंदे आ क्योंकि चलो इदां नहीं आपां कह सकते कि डिवोर्स की लोड़ ज़्यादा वूमेन नू हुंदी है हाँ मतलब इदां मन्निया जांदा कि डिवोर्स की जरूरत जिहड़ी आ ज़्यादा वूमेन नू हुंदी है हालांकि मेल नू भी हो सकती है पर ਇਹਦੇ ਵਿੱਚ ਡਿਵੋਰਸ ਪ੍ਰੋਵੀਜ਼ਨਸ ਹੋਣੇ ਜ਼ਰੂਰੀ ਸੀਗੇ ਡਿਵੋਰਸ ਨੂੰ ਲੈ ਕੇ ਸਾਰੇ ਜਿਹੜੇ ਪੁਆਇੰਟ ਆ ਉਹ ਲਿਸਟ ਆਊਟ ਹੋਣੇ ਜ਼ਰੂਰੀ ਸੀਗੇ ਪਰ ਇਹਦੇ 'ਚ ਹੈ ਨਹੀਂ। ਅੱਗੇ ਆਪਾਂ ਇੱਕ ਨਵਾਂ ਟੋਪਿਕ ਪੁਆਇੰਟ ਆਊਟ ਕਰਦੇ ਹਾਂ ਉਹ ਹੈਗਾ ਗੁਰਦੁਆਰਾ ਰਿਫੋਰਮ ਮੂਵਮੈਂਟ ਆਨੰਦ ਦੇ ਵਿੱਚ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ 1973
ਅਨੰਦਪੁਰ ਸਾਹਿਬ ਜਿਹੜਾ ਰੈਜ਼ੋਲੂਸ਼ਨ ਸੀਗਾ ਇਹ 1973 ਦੇ ਵਿੱਚ ਪਾਸ ਹੋਇਆ ਸੀਗਾ ਕਿਵੇਂ ਪਾਸ ਹੋਇਆ ਕੀ ਇਹਦੀ ਬੈਕਗ੍ਰਾਊਂਡ ਕੀ ਸੀ ਬੈਕਗ੍ਰਾਊਂਡ ਇਹ ਸੀ ਕਿ 1950 ਦੇ ਵਿੱਚ ਦੇਸ਼ ਦੇ ਵਿੱਚ ਸੰਵਿਧਾਨ ਲਾਗੂ ਹੋਇਆ ਉਸ ਤੋਂ ਬਾਅਦ ਨਾ ਇੱਕ ਇੱਕ ਟ੍ਰੈਂਡ ਚੱਲ ਪਿਆ ਟ੍ਰੈਂਡ ਕੀ ਸੀਗਾ ਯੂਨੀਅਨਿਜ਼ਮ ਦਾ ਯੂਨੀਅਨਿਜ਼ਮ ਮਤਲਬ ਸੈਂਟਰ ਗਵਰਨਮੈਂਟ ਜਿਹੜੀ ਸੀ ਉਹ ਇਹ ਆਪਣੇ ਕੋਲ ਸਾਰੀਆਂ ਪਾਵਰਾਂ ਦੀ ਕੰਸਨਟ੍ਰੇਸ਼ਨ ਕਰੀ ਜਾ ਰਹੀ ਸੀ ਸੈਂਟਰ ਗਵਰਨਮੈਂਟ ਕੀ ਕਰ ਰਹੀ ਸੀ ਸਾਰੀਆਂ ਪਾਵਰਾਂ ਦੀ ਆਪਣੇ ਕੋਲ ਕੰਸਨਟ੍ਰੇਸ਼ਨ ਕਰੀ ਜਾ ਰਹੀ ਸੀ ਜਿਹੜੀਆਂ ਸੈਂਟਰ ਗਵਰਨਮੈਂਟ ਦੇ ਨਾਲ ਥੱਲੇ ਸਟੇਟਸ ਜੁੜੀਆਂ ਹੋਈਆਂ ਠੀਕ ਹੈ ਸਟੇਟਸ ਜੁੜੀਆਂ ਹੋਈਆਂ ਜਿਵੇਂ ਪੰਜਾਬ ਆ ਗੁਜਰਾਤ ਆ ਮਹਾਰਾਸ਼ਟਰ ਆ ਵੈਸਟ ਬੰਗਾਲ ਆ ਠੀਕ ਹੈ ਇਹ ਸਾਰੀਆਂ ਸਟੇਟਸ ਇਹਨਾਂ ਦੇ ਕੋਲ ਹਾਲਾਂਕਿ ਇਹਨਾਂ ਨੂੰ ਸੰਵਿਧਾਨ ਨੇ ਪਾਵਰਾਂ ਬਹੁਤ ਦਿੱਤੀਆਂ ਪਰ ਇਹਨਾਂ ਨੂੰ ਸੈਂਟਰਲ ਗਵਰਨਮੈਂਟ ਦੀ ਡੋਮੀਨੈਂਸ ਹੋਣ ਦੇ ਕਾਰਨ ਇਹ ਆਪਣੀਆਂ ਪਾਵਰਾਂ ਦਾ ਇਸਤੇਮਾਲ ਨਹੀਂ ਕਰ ਪਾ ਰਹੇ ਸੀਗੇ ਜਿਵੇਂ ਅੱਜ ਵੀ ਜਿਹੜੀ ਮੋਦੀ ਸਰਕਾਰ ਆ ਪ੍ਰਾਈਮ ਮਿਨਿਸਟਰ ਮੋਦੀ ਸਰਕਾਰ ਬੀਜੇਪੀ ਦੀ ਸਰਕਾਰ ਇਹਦੇ ਉੱਤੇ ਵੀ ਬੜੀਆਂ ਅਖਬਾਰਾਂ ਦੇ ਵਿੱਚ ਇਹ ਐਲੀਗੇਸ਼ਨ ਲੱਗਦਾ ਕਿ ਇਹ ਯੂਨੀਅਨਿਸਟ ਆ ਮਤਲਬ ਕਿ ਇਹਨਾਂ ਇਹਨਾਂ ਨੇ ਸੈਂਟਰਲ ਗਵਰਨਮੈਂਟ ਨੂੰ ਵੱਧ ਪਾਵਰਾਂ ਦੇ ਦਿੱਤੀਆਂ ਡੋਮੀਨੇਟ ਕਰ ਲਿਆ ਸਟੇਟਾਂ ਆਪਣੀਆਂ ਪਾਵਰਾਂ ਦਾ ਇਸਤੇਮਾਲ ਨਹੀਂ ਕਰ ਰਹੀ ਹਾਲਾਂਕਿ 1960-70-80 ਦੇ ਦਸ਼ਕ ਨੂੰ ਲੈ ਕੇ ਔਰ ਅੱਜ 2022-2016 ਤੋਂ ਆਨਵਰਡ ਮਤਲਬ ਮਾਹੌਲ ਬਦਲ ਗਿਆ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ ਠੀਕ ਹੈ ਪਰ 1960-70-80 ਦੇ ਦਸ਼ਕ ਦੇ ਵਿੱਚ ਜਿਹੜਾ ਮੀਡੀਆ ਇੰਨਾ ਸਟਰੋਂਗ ਹੈ ਨਹੀਂ ਸੀ ਉਦੋਂ ਯੂਨੀਅਨਿਜ਼ਮ ਕੀਤਾ ਵੀ ਜਾ ਸਕਦਾ ਸੀਗਾ ਹੋਇਆ ਵੀ ਠੀਕ ਹੈ ਉਹ ਚਾਹੇ ਉਹ ਨਹਿਰੂ ਸਰਕਾਰ ਹੋਵੇ ਚਾਹੇ ਇੰਦਰਾ ਗਾਂਧੀ ਦੀ ਸਰਕਾਰ ਹੋਵੇ ਯੂਨੀਅਨ ਗਵਰਨਮੈਂਟ ਨੇ ਬਹੁਤ ਪਾਵਰਾਂ ਦਾ ਇਸਤੇਮਾਲ ਕੀਤਾ ਆਪਾਂ ਇਸ ਕੰਟਰੋਵਰਸੀ ਨੂੰ ਜਾਣਾ ਕਿ ਉਹਨਾਂ ਨੇ ਚੰਗਾ ਕੀਤਾ ਜਾਂ ਮਾੜਾ ਕੀਤਾ ਪਰ ਪਾਵਰਾਂ ਦੀ ਕੰਸਨਟ੍ਰੇਸ਼ਨ ਹੋਈ ਇਸ ਟ੍ਰੈਂਡ ਦੇ ਖਿਲਾਫ ਇਸ ਟ੍ਰੈਂਡ ਦੇ ਖਿਲਾਫ ਪੰਜਾਬ ਬੰਗਾਲ ਅਤੇ ਤਮਿਲਨਾਡੂ ਇਹ ਤਿੰਨ ਸਰਕਾਰਾਂ ਨੇ ਮੋਰਚਾ ਖੋਲ੍ਹਿਆ ਉਹਨਾਂ ਵਿੱਚੋਂ ਪੰਜਾਬ ਇੱਕ ਸੀ ਔਰ ਪੰਜਾਬ ਨੇ ਜਿਹੜਾ ਮੋਰਚਾ ਖੋਲ੍ਹਿਆ ਸੀ ਉਸ ਮੋਰਚੇ ਦਾ ਨਾਂ ਸੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ 1973 ਇੱਦਾਂ ਹੀ ਬੰਗਾਲ ਦੇ ਵਿੱਚ ਦੂਜੀਆਂ ਪਾਰਟੀਆਂ ਨੇ ਤਮਿਲਨਾਡੂ ਦੇ ਵਿੱਚ ਦੂਜੀਆਂ ਪਾਰਟੀਆਂ ਨੇ ਵੀ ਕਈ ਸਾਰੇ ਰੈਜ਼ੋਲੂਸ਼ਨ ਪਾਸ ਕੀਤੇ ਬੰਗਾਲ ਦੇ ਵਿੱਚ ਤਾਂ 7-8 ਰੈਜ਼ੋਲੂਸ਼ਨ ਇੱਦਾਂ ਦੇ ਪਾਸ ਹੋਏ ਤਮਿਲਨਾਡੂ ਦੇ ਵਿੱਚ ਵੀ ਇੱਦਾਂ ਦੇ 3-4 ਰੈਜ਼ੋਲੂਸ਼ਨ ਪਾਸ ਹੋਏ ਜਿਹਦੇ ਵਿੱਚ ਉਹਨਾਂ ਨੇ ਸੈਂਟਰਲ ਗਵਰਨਮੈਂਟ ਨੂੰ ਇਹ ਕਿਹਾ ਕਿ ਸੰਵਿਧਾਨ ਨੂੰ ਸਹੀ ਤਰੀਕੇ ਨਾਲ ਲਾਗੂ ਕੀਤਾ ਜਾਵੇ ਔਰ ਸੰਵਿਧਾਨ ਜਿਹੜਾ ਆ ਉਹ ਉਹਦੇ ਵਿੱਚ ਸਰਕਾਰ ਜਿਹੜੀਆਂ ਸਟੇਟਸ ਸੀਗੀਆਂ ਉਹਨਾਂ ਨੂੰ ਵੀ ਆਪਣੀਆਂ ਪਾਵਰਾਂ ਦਾ ਇਸਤੇਮਾਲ ਕਰਨ ਲਈ ਮਾਹੌਲ ਤਿਆਰ ਕੀਤਾ ਜਾਵੇ ਹਾਲਾਂਕਿ ਸੰਵਿਧਾਨ ਨੂੰ ਚੇਂਜ ਕਰਨ ਉਹਦੇ ਵਿੱਚ ਅਮੈਂਡ ਕਰਨ ਦੀ ਕੋਈ ਖਾਸ ਵੱਡੀਆਂ ਡਿਮਾਂਡਸ ਨਹੀਂ ਉੱਠੀਆਂ ਕਿ ਸਾਨੂੰ ਵੱਧ ਪਾਵਰਾਂ ਦਿੱਤੀਆਂ ਜਾਣ ਇੱਦਾਂ ਨਹੀਂ ਮੰਗ ਕੀ ਇਹ ਮੰਗ ਸੀ ਜਿਹੜੀਆਂ ਸਾਨੂੰ ਪਾਵਰਾਂ ਮਿਲੀਆਂ ਹੋਈਆਂ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਅਸੀਂ ਯੂਜ਼ ਕਰ ਸਕੀਏ 1973 ਦੇ ਵਿੱਚ ਇਹ ਹੋਇਆ ਕਿ ਇੱਕ ਆਲ ਇੰਡੀਆ ਅਕਾਲੀ ਕਾਨਫਰੰਸ ਜਿਹੜੀ ਸੀ ਅਨੰਦਪੁਰ ਸਾਹਿਬ ਦੇ ਵਿੱਚ ਹੋਈ ਅਕਾਲੀ ਕਾਨਫਰੰਸ ਹੋਈ 1973 ਦੇ ਵਿੱਚ ਆਲ ਇੰਡੀਆ ਅਕਾਲੀ ਕਾਨਫਰੰਸ ਠੀਕ ਹੈ ਇਸ ਦੇ ਵਿੱਚ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਗਿਆ ਜਿਹਦੇ ਵਿੱਚ ਕੁਛ ਇੰਪੋਰਟੈਂਟ ਚੀਜ਼ਾਂ ਸੀਗੀਆਂ ਸਭ ਤੋਂ ਪਹਿਲਾਂ SGPC ਨੂੰ ਇੱਕ ਸੁਪਰੀਮ ਬੋਡੀ ਦੇ ਤੌਰ 'ਤੇ ਐਕਸੈਪਟ ਕੀਤਾ ਗਿਆ ਮੰਨਿਆ ਹਾਲਾਂਕਿ ਉਹ ਤਾਂ 1920 ਤੋਂ ਮੰਨਦੇ ਸੀ ਅੱਜ ਵੀ ਮੰਨਦੇ ਆ ਰਿਕੋਗਨਾਈਜ਼ ਮਤਲਬ ਦੁਬਾਰਾ ਇਹਨਾਂ ਨੂੰ ਕਹਿਤਾ ਕਿ SGPC ਇੱਕ ਸਿੱਖ ਕੌਮ ਦੀ ਸੁਪਰੀਮ ਬੋਡੀ ਆ ਠੀਕ ਹੈ ਉਸ ਤੋਂ ਇਲਾਵਾ ਇਹਨਾਂ ਨੇ ਦੇ ਟੁੱਕ ਪਲੈਜ ਟੂ ਰਿਮੂਵ ਅਨਟੱਚਬਿਲਟੀ ਕਾਸਟਿਜ਼ਮ ਇਲੀਟਰੇਸੀ ਐਕਸਪਲਾਈਟੇਸ਼ਨ ਪੋਵਰਟੀ ਫਰੋਮ ਸਿੱਖ ਸੁਸਾਇਟੀ ਇਹਨਾਂ ਨੇ ਉਸ ਲਈ ਇੱਕ ਅਹਿਦ ਲਿਆ ਉਸ ਕਾਨਫਰੰਸ ਦੇ ਵਿੱਚ ਕਿ ਆਪਾਂ ਸਿੱਖ ਸਮਾਜ ਦੇ ਵਿੱਚੋਂ ਆ ਜਿਹੜੀਆਂ ਪ੍ਰੋਬਲਮਸ ਹੈਗੀਆਂ ਸਮਾਜਿਕ ਕੁਰੀਤੀਆਂ ਹੈਗੀਆਂ ਅਨਟੱਚਬਿਲਟੀ ਕਾਸਟਿਜ਼ਮ ਇਲੀਟਰੇਸੀ ਐਕਸਪਲਾਈਟੇਸ਼ਨ ਠੀਕ ਹੈ ਔਰ ਪੋਵਰਟੀ ਇਹ ਸਾਰੀ ਸਿੱਖ ਸਮਾਜ 'ਚੋਂ ਆਪਾਂ ਦੂਰ ਕਰਨ ਲਈ ਯਤਨ ਕਰਾਂਗੇ ਇਹਨਾਂ ਨੇ ਇਹ ਵੀ ਇੱਕ ਪਲੈਜ ਲਿਆ ਕਿ ਆਪਾਂ ਜਿਹੜੀ ਸਿੱਖ ਆਇਡੈਂਟੀ ਹੈ ਪੰਥ ਦੀ ਆਇਡੈਂਟੀ ਵਰਲਡ ਓਵਰ ਸਾਰੀ ਦੁਨੀਆ ਦੇ ਵਿੱਚ ਉਹਨੂੰ ਅਸਟੈਬਲਿਸ਼ ਕਰਨ ਲਈ ਮਿਹਨਤ ਕਰਾਂਗੇ ਕੋਸ਼ਿਸ਼ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਨੇ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਨੂੰ ਇੰਟਰੋਡਿਊਸ ਲਾਗੂ ਕਰਨ ਲਈ 1982 ਦੇ ਵਿੱਚ ਧਰਮ ਯੁੱਧ ਮੋਰਚਾ ਜਿਹੜਾ ਸੀ ਉਹ ਲਾਂਚ ਕੀਤਾ ਬੜੀ ਵਾਰੀ ਇਹ ਸਵਾਲ ਆਉਂਦਾ ਕਿ ਧਰਮ ਯੁੱਧ ਮੋਰਚਾ ਕੀ ਚੀਜ਼ ਹੈ ਠੀਕ ਹੈ ਧਰਮ ਯੁੱਧ ਮੋਰਚਾ ਵਟ ਇਜ਼ ਧਰਮ ਯੁੱਧ ਮੋਰਚਾ ਧਰਮ ਯੁੱਧ ਮੋਰਚਾ ਦਾ ਅਸਲੀ ਮਕਸਦ ਜਿਹੜਾ ਐਗਜ਼ਾਮ ਪੁਆਇੰਟ ਆਫ ਵਿਊ ਤੋਂ ਗੱਲ ਕਰਦੇ ਹਾਂ ਉਹ ਹੈਗਾ 1973 ਦੇ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਨੂੰ ਲਾਗੂ ਕਰਾਉਣਾ
सेंटर गवर्नमेंट तो भी पंजाब सरकार तो भी तो आम समाज के वे संबंध के अवेयरनैस फैलानी ये धर्म युद्ध मोर्चा आप संत जरनैल सिंह भिंडरावाले की फोटो लगाई है इस करके लगाई है कि धर्म युद्ध मोर्चा जदों लागू होया शुरू होया तो जल्दी ही ये संत जरनैल सिंह भिंडरावाले ने भी पार्टीसपेट किया। हालांकि बड़ी जल्दी श्रोमणी अकाली दल और संत जरनैल सिंह भिंडरावाला इन्हों के डिफरेंस पैदा हो गए, ठीक है, क्योंकि इन्हों की लाइन ऑफ एक्शन डाइवर्ट हो गया, ठीक है। धर्म युद्ध मोर्चा सीगा ये दो लाइन बन गई, ठीक है, एक मतलब कि जरनैल सिंह भिंडरावाला एक श्रोमणी अकाली दल। तो जरनैल सिंह भिंडरावाले ने कहा कि जो धर्म युद्ध मोर्चा है वह ये खालिस्तान दे बीज है, ठीक है, ये एक मोर्चा है जिद नाल असी सारे समाज को इकट्ठा करके पंजाब दे विच जां सिखां सिख स्टेट जिहड़ी है उन्हूं स्टैबलिश किया जा सकता है, ठीक है। तो बाद श्रोमणी अकाली दल इस लाइन पर नहीं सी, उन्होंने उन्होंने कहा कि आपां इस मोर्चे का साडा मकसद खालिस्तान नूं स्टैबलिश करना नहीं है, ठीक है। वो साडा मोर्चे का मकसद सीगा कि कुछ डिमांड्स जिहड़ियां वह एक्सैप्ट करवाउणियां, कुछ करवाउण एक्सैप्ट करनियां, समाज दे विच अवेयरनैस लेके आउणी, समाज चों अनटचबिलिटी कास्टिज़म जिहड़ी आ अनपढ़ता इन्हां नूं खत्म करन वास्ते मोर्चा लाया गया। तो बाद विच ये मोर्चा डाइवर्ट हो गया, जरनैल सिंह भिंडरावाले ने अपनी एक लाइन फड़ ली और श्रोमणी अकाली दल ने अपनी एक लाइन फड़ ली, ठीक है। तो इस तरीके दे नाल ये मोर्चा जिहड़ा सी ओह चलिया अगे। हुण आपां गल करदे आं कि इस दीआं मेन डिमांड्स किहड़ियां किहड़ियां सीगियां, ठीक है। हालांकि वो नंबरिंग अगे कंटिन्यू होगी, इत्थों आपां इदां कर सकदे आं पहली डिमांड करके ना, तां इहदीआं मेन मंगा की सीगियां 1973 का जिहड़ा आनंदपुर साहब रेजोल्यूशन सीगा इहदीआं मेन मंगा सब तो आपां एक वन बाई वन एक एक करके सारियां करदे आं। 18-20 डिमांड सीगियां। सब तो पहला सी कि जिहड़ीआं पंजाबी स्पीकिंग एरिया हरियाणे का वह पंजाब नूं वापस दिता जाए, जिवें हरियाणे दे विच सिरसा आ वह सारा ही पंजाबी स्पीकिंग है, इधरों आप अंबाले तो लैके करनाल तक चली गई सारा पंजाबी स्पीकिंग है। हुण पिछले 1966 तो लैके इन्ने 40-50 सालों के जरूर फर्क पै गया, डेमोग्राफी चेंज हो गई, पर 1966 के जदों पंजाब की रीओरगनाइजेशन हुई थी उदों जे इन्हां एरियाज नूं देखा जाता तो सारे पंजाबी स्पीकिंग एरिया सी, ठीक है। तो उदों ये मंग की गई सी कि सारा पंजाबी स्पीकिंग एरिया जिहड़ा है वह पंजाब नूं दिता जाए। पंजाब दे विच्चों जे कोई हिंदी स्पीकिंग एरिया है वह भी कुछ एरिया आइडेंटीफाई किए गए थे वो आप हरियाणा दे सकते हैं, ठीक है, पर पंजाबी स्पीकिंग एरिया सारा पंजाब नूं मिलना चाहिए क्योंकि ये लैंगुएज बेस पर ही मोर्चा लग्या सी, पंजाबी सूबा मोर्चा, पंजाबियों का सूबा अपना होना चाहिए, वो लई एक मोर्चा चलाया गया सी। वो मोर्चे की सक्सैस सी कि पंजाब की रीओरगनाइजेशन हुई और पर एक प्रॉब्लम यह आ गई कि सारा पंजाबी स्पीकिंग एरिया जिहड़ा है पंजाब नूं नहीं मिलिया, उहदे लई इह आनंदपुर साहब रेजोल्यूशन दे विच एक इंपोर्टेंट डिमांड रखी। दूसरा चंडीगढ़ पंजाब नूं दित्ता जाए, इन्हां ने यह भी डिमांड की सी कि हरियाणे नूं भी अपनी कैपिटल दित्ती जाए, पर क्योंकि पिछले इतिहास दे विच चंडीगढ़ पंजाब दी कैपिटल सी इस करके पंजाब नूं ही कैपिटल दित्ती जाए। जिहड़ी राजधानी है पंजाब दी वो चंडीगढ़ है और चंडीगढ़ पंजाब नूं मिले, हरियाणे नूं अपनी कैपिटल दित्ती जाए क्योंकि नवां स्टेट बनिया जदों भी नवीं स्टेट बनती तो उन्होंने अपना नवी जिहड़ी राजधानी दे दित्ती जाती है। पुरानी राजधानी कुछ समय लिए शेयर की जा सकती है पर परमानेंटली दोनों की अपनी अपनी कैपिटल होनी चाहिए है। उस तो बाद एक अगला जिहड़ा डिमांड सी वो सी कि जिहड़ी यूनियन गवर्नमेंट है ना इन्हां नूं कुछ इंपोर्टेंट सब्जेक्ट ही अपने को रखने चाहिए है, जिमें कि डिफेंस हो गया, रेलवे हो गया, फॉरन अफेयर हो गया, पोस्ट एंड टैलीग्राफ हो गया, करंसी हो गया, एक कुछ इंपोर्टेंट सब्जेक्ट ही अपने को रखने चाहिए है। बाकी सारे सब्जेक्ट जोड़े वह स्टेटा हैंड ओवर कर देने चाहिए है। मतलब कि संविधान के कह लो कि एक संशोधन किया जाए, एक अमेंडमेंट की जाए, जोड़े सब्जेक्ट्स है वो तुम देखो संविधान उस लिस्ट है, यूनियन लिस्ट है, ठीक है, स्टेट लिस्ट है, कनकरेंट लिस्ट है और रेजिडरी लिस्ट है ना, चार लिस्ट है। यूनियन लिस्ट के सब्जेक्ट्स है जितने यूनियन गवर्नमेंट लॉ बना और इंप्लीमेंट करती है,
स्टेट लिस्ट वो सब लिस्ट है जिसे स्टेट गवर्नमेंट लॉ बनाती है और इंप्लीमेंट करती है। कॉन्करेंट वो लिस्ट है जिसे दोनों सेंट्रल गवर्नमेंट भी स्टेट गवर्नमेंट भी लॉ बनाती है और इंप्लीमेंट कर दी है। इनकेस कलैश हो जाए तो सेंट्रल गवर्नमेंट का लॉ चलता। बेसिकली इतने ही सेंट्रल गवर्नमेंट की वो मतलब कि डोमिनेंस है। रेजिडेंट लिस्ट वो लिस्ट है जिहड़ा वो कोई भी ऐसा सब्जेक्ट जिहड़ा उपर तिना लिस्टां च नहीं है वो चौथी च अपने आप आ जाएगा। तो इन्होंने कहा कि लिस्ट सिस्टम जिहड़ा चेंज किया जाए। वो लिस्ट सिस्टम के यूनियन गवर्नमेंट के कोल कुछ ही इंपोर्टेंट सब्जेक्ट जिमें कि डिफेंस आ, रेलवे आ, फॉरन अफेयर आ, पोस्ट एंड टैलीग्राफ आ, करंसी आ, कुछ और दो चार सब्जेक्ट जिहड़े बहुत इंपोर्टेंट आ जिन्होंने नाल देश आपस में जुड़िया हुआ वो सब्जेक्ट ही सेंट्रल गवर्नमेंट रखने चाहिए। बाकी सारे गवर्नमेंट सब्जेक्ट जोड़े आ स्टेट लिस्ट पर ट्रांसफर कर देने चाहिए। हूँ तो सेंट्रल गवर्नमेंट को बड़ी लंबी लिस्ट आ, सब तो वो लिस्ट सेंट्रल गवर्नमेंट की। ठीक है, अगे अगला डिमांड सी जिहड़ियां सिख माइनोरिटी है वो दूजिया स्टेटा सेंट्रल गवर्नमेंट के उन्होंने ड्यू रिप्रजेंटेशन मिलनी चाहिए है सिख सिखा और उन्होंने सेफगार्ड्स मिलने चाहिए है। और ये जिमें कि आप देखते हैं कि दूजी स्टेटा सिख तो है होंगे है पर उन्होंने सरकार सरकारी तंत्र के उन्होंने कोई रिप्रजेंटेशन नहीं होंगी। यह इन्होंने कहा कि सेंट्रल गवर्नमेंट चाहिए कुछ ऐसा अरेजमेंट करे कि दूजिया स्टेटा सिखा की रिप्रजेंटेशन जी हो सके। अगली डिमांड सी कि सेंट्रल गवर्नमेंट चाहिए कि उन्हां सारे देशों के नाल चंगे रिलेशन मेनटेन किए जा गुड रिलेशन मेनटेन किए जा जिन्हां देशों के सिख रेंदे आ जिन्हां देशों सिख रेंदे आ उन्हां दे नाल गुड रिलेशन मेनटेन करने जरूरी है। ऐं तां फिर मतलब कि आपां इह कह लईए कि इन्होंने ये डिमांड रखी कि सारी दुनिया के नाल चंगे रिलेशन मेनटेन किए जाने क्योंकि सिख जिहड़े लगभग सारी दुनिया के लगभग हर कंट्री जिहड़ा सिख है वो मिल जाएगा तुम्हें। उस तो अगली डिमांड सी कि जोड़े सिख कृपान धारण करना चाहते हैं एट वर्क प्लेसिस जिते काम की जगह के जोड़े सिख कृपान धारण करना चाहते हैं दे शुड बी अलाउड टू वीयर कृपान उन्होंने उन्होंने ये डिमांड एक्सैप्ट कर ली जाए। अगली डिमांड सी वो सारे सिख जेड़े जिन्हों पर कोई भी केस नहीं चलता ठीक है उन्होंने हथियार रखने की इजाजत होनी चाहिए है। दे शुड बी अलाउड टू कीप फायर वा फायर आर्म्स वैपन्स जिन्होंने कोई केस नहीं चल जिन्होंने कोई सरकार ने पाबंदी लाई है उन्होंने आप एग्जाम्प्ट कर सकते हैं बाकी सबन ये रखना हथियार रखने चाहिए। अगली डिमांड सी कि नैशनल प्रोहिबिशन जी वो लागू होनी चाहिए है। नैशनल प्रोहिबिशन तंबाकू स्मोकिंग कोई भी दूसरे इंटैक्सीकेंट्स इंटॉक्सीकेंट्स नशा इन्हों आप कह लो कि यह बंद होने चाहिए है। हालांकि ये शराब के बारे कोई खास गल नहीं है पर जे आप शब्द प्रोहिबिशन देखिए तो शब्द भी ये शराब भी इंक्लूडिड है तो आप कह लो कि आनंदपुर साहब रेजोल्यूशन इन्होंने शराबबंदी की भी डिमांड की। उस तो अगली जी डिमांड आ कि पंजाबी जी लैंगुएज है वह सैकेंड स्टेट लैंगुएज जी आइडेंटीफाई होनी चाहिए है कितने हरियाणा के हिमाचल प्रदेश दिल्ली जम्मू कश्मीर हरियाणा हिमाचल दिल्ली जम्मू कश्मीर इन चार स्टेटा पंजाबी एक सैकेंड स्टेट लैंगुएज होनी होनी चाहिए। दिल्ली तो है दिल्ली पंजाबी सैकेंड स्टेट आ सैकेंड लैंगुएज आ हिंदी सैकेंड फर्स्ट आ ठीक है दिल्ली उर्दू थर्ड आ तो हिमाचल च भी सैकेंड लैंगुएज है हरियाणा पंजाबी सैकेंड लैंगुएज नहीं है शायद हुण हो गई है जदों खट्टर सीएम बनया सी इन्हें इनू करता सीगा तो जम्मू कश्मीर च जम्मू दे विच शायद सैकेंड लैंगुएज है बट आई एम नॉट कन्फर्म कि जम्मू कश्मीर च है कि नहीं है पर यह डिमांड सी आनंदपुर साहब रेजोल्यूशन की कि इन्हें चार स्टेटा च पंजाबी नू सैकेंड लैंगुएज बनाया जाए कुछ हद तक मीट भी होगी। एक डिमांड सी इंटरनेशनल एयरपोर्ट होना चाहिए अमृतसर के वो बन गया बाद फोटो बाद चो बन गया यदा श्री गुरु रामदास इंटरनेशनल एयरपोर्ट जोड़ा सी वह नाम हैगा ये भी डिमांड सी कि इंटरनेशनल एयरपोर्ट होना चाहिए अमृतसर के डिमांड एक्सैप्ट भी होगी। एक सीगा कि एक दरबार साहब तो गुरबाणी का नैशनल टैलीविजन तो नैशनल रेडियो के उत्ते लाइव जोड़ा टैलीकास्ट होना चाहिए है ठीक है वो भी हो गया उदों ये 1973 की गल करिए उदों टीवी तो उ डी डी वन डी डी न्यूज़ ही सीगा ठीक है रेडियो से भी थोड़े ही चैनल से
ਤਾਂ ਉਦੋਂ ਇਹ ਡਿਮਾਂਡ ਵੱਡੀ ਸੀਗੀ, ਬਾਅਦ ਵਿੱਚ ਡਿਮਾਂਡ ਇਰੈਲੀਵੈਂਟ ਹੋ ਗਈ ਕਿਉਂਕਿ ਚੈਨਲਸ ਬਹੁਤ ਸਾਰੇ ਆ ਗਏ, ਸਾਰੇ ਚੈਨਲ ਜਿਹੜਾ ਸਿੱਧਾ ਪ੍ਰਸਾਰਣ ਆ ਗੁਰਬਾਣੀ ਦਾ ਉਹ ਕਰਨ ਲੱਗ ਗਏ। ਉਸ ਤੋਂ ਬਾਅਦ ਅਗਲੀ ਡਿਮਾਂਡ ਸੀ ਕਿ ਜਿਹੜੇ ਵਾਟਰ ਡਿਸਪਿਊਟ ਆ, ਯੂਨੀਅਨ ਗਵਰਨਮੈਂਟ ਨੂੰ ਇੰਟਰਫੇਅਰ ਕਰਨਾ ਚਾਹੀਦਾ ਪੰਜਾਬ ਦੇ ਜਿਹੜੇ ਵਾਟਰ ਡਿਸਪਿਊਟਸ ਆ, ਚਾਹੇ ਉਹ ਹਰਿਆਣਾ ਨਾਲ ਹੋਵੇ, ਚਾਹੇ ਦਿੱਲੀ ਨਾਲ ਹੋਵੇ, ਰਾਜਸਥਾਨ ਨਾਲ ਹੋਵੇ, ਚਾਹੇ ਉਹ ਹਿਮਾਚਲ ਪ੍ਰਦੇਸ਼ ਨਾਲ ਹੋਣ, ਇਹਨਾਂ ਨੂੰ ਪੰਜਾਬ ਦੇ ਵਾਟਰ ਇੰਟਰਸਟ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਦੇ ਇਹਨਾਂ ਨੂੰ ਰਿਜ਼ੋਲਵ ਕਰਨੇ ਚਾਹੀਦੇ ਆ। ਜਦੋਂ ਵੀ ਇਹਨਾਂ ਨੂੰ ਰਿਜ਼ੋਲਵ ਕੀਤਾ ਜਾਵੇ ਤਾਂ ਇਹ ਧਿਆਨ ਰੱਖਿਆ ਕਿ ਪੰਜਾਬ ਦੇ ਆਪਣੇ ਜਿਹੜੇ ਪਾਣੀਆਂ ਦੇ ਅਧਿਕਾਰ ਆ, ਪਾਣੀ ਇੰਟਰਸਟ, ਵਾਟਰ ਇੰਟਰਸਟ ਹੈਗੇ ਆ, ਉਹਨਾਂ ਨੂੰ ਵੀ ਐਡਰੈਸ ਕੀਤਾ ਜਾਵੇ। ਅਗਲਾ ਸੀਗਾ ਕਿ ਅਗਲੀ ਡਿਮਾਂਡ ਆ ਕਿ ਸਿੱਖਾਂ ਨੂੰ ਆਰਮੀ ਦੇ ਵਿੱਚ ਵੱਧ ਤੋਂ ਵੱਧ ਰਿਕਰੂਟਮੈਂਟ ਮਿਲਣੀ ਚਾਹੀਦੀ ਆ, ਸਿੱਖਾਂ ਦਾ ਜਿਹੜਾ ਮਾਰਸ਼ਲ ਸਟੇਟਸ ਆ ਉਹ ਮੇਨਟੇਨ ਰੱਖਿਆ ਜਾਣਾ ਚਾਹੀਦਾ ਹੈ, ਅਤੇ ਆਪਣੇ ਧਿਆਨ ਇਹ ਧਿਆਨ 'ਚ ਰੱਖਿਆ ਜਾਵੇ ਕਿ ਸਿੱਖ ਮਾਰਸ਼ਲ ਕੌਮ ਆ ਅਤੇ ਲੜਾਈ ਕਰਨ ਵਾਲੀ ਕੌਮ ਆ, ਅਤੇ ਇਸ ਕਰਕੇ ਰਿਕਰੂਟਮੈਂਟ ਕਰਦੇ ਹੋਏ ਸਿੱਖਾਂ ਨੂੰ ਵੱਧ ਤੋਂ ਵੱਧ ਤਰਜੀਹ ਦਿੱਤੀ ਜਾਵੇ। ਉਸ ਤੋਂ ਬਾਅਦ ਹੈਗਾ ਕਿ ਗਵਰਨਮੈਂਟ ਨੂੰ ਚਾਹੀਦਾ ਕਿ ਉਹ ਜਿਹੜੇ ਐੱਸ ਸੀ ਐੱਸ ਟੀ ਔਰ ਮਨੋਰਟੀਜ਼ ਹੈਗੇ ਆ, ਨਾ ਸਿਰਫ ਪੰਜਾਬ ਦੇ ਵਿੱਚ ਸਾਰੇ ਦੇਸ਼ ਦੇ ਵਿੱਚ, ਇਹਨਾਂ ਨੂੰ ਸਪੈਸ਼ਲ ਸੇਫਗਾਰਡ ਜਿਹੜੇ ਆ ਉਹ ਦਿੱਤੇ ਜਾਣ, ਉਹ ਸਪੈਸ਼ਲ ਸੇਫਗਾਰਡ ਜਿਹੜੇ ਆ ਉਹ ਦਿੱਤੇ ਜਾਣ ਐੱਸ ਸੀ ਐੱਸ ਟੀ ਔਰ ਮਨੋਰਟੀਜ਼ ਨੂੰ। ਉਸ ਤੋਂ ਬਾਅਦ ਹੈਗਾ ਕਿ ਜਿਹੜੇ ਸਿੱਖ ਮਾਈਗ੍ਰੇਟ ਹੋ ਕੇ ਆਏ ਸੀ ਪਾਕਿਸਤਾਨ ਤੋਂ ਇੰਡੀਆ ਨੂੰ, ਠੀਕ ਹੈ, ਔਰ ਉਹ ਖਾਸ ਤੌਰ 'ਤੇ ਜੰਮੂ ਕਸ਼ਮੀਰ 'ਚ ਜਾ ਕੇ ਰਹਿਣ ਲੱਗ ਗਏ, ਜੰਮੂ 'ਚ ਰਹਿੰਦੇ ਆ, ਉਹਨਾਂ ਉਹ ਕਿਉਂਕਿ ਆਪਣੀ ਬਹੁਤ ਸਾਰੀ ਪ੍ਰੋਪਰਟੀ ਪਾਕਿਸਤਾਨ 'ਚ ਛੱਡ ਕੇ ਆਏ ਸੀਗੇ, ਠੀਕ ਹੈ, ਉਹਨਾਂ ਨੂੰ ਕੰਪਨਸੇਸ਼ਨ ਜਿਹੜੀ ਆ ਉਹ ਦਿੱਤੀ ਜਾਵੇ, ਠੀਕ ਹੈ, ਉਹਨਾਂ ਦਾ ਬਹੁਤ ਲੌਸ ਹੋਇਆ ਸੀ, ਉਸ ਲੌਸ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੂੰ ਕੰਪਨਸੇਟ ਕੀਤਾ ਜਾਵੇ। ਇਹ ਵੀ ਇੱਕ ਡਿਮਾਂਡ ਸੀਗੀ। ਚਲੋ ਉਹ ਇਹ ਆਪਣਾ ਟੋਪਿਕ ਜਿਹੜਾ ਸੀ, ਉਹ ਸਾਰੀਆਂ ਡਿਮਾਂਡ ਆਪਾਂ ਕਰ ਲਈਆਂ ਅਨੰਦਪੁਰ ਸਾਹਿਬ ਰੈਜੋਲਿਊਸ਼ਨ ਦੇ ਵਿੱਚ, ਇਹ ਲਗਭਗ 14-15 ਡਿਮਾਂਡ ਸੀਗੀਆਂ। ਕਈ ਵਾਰ ਇਹਦੇ ਵਿੱਚੋਂ ਸਵਾਲ ਇਹ ਆਉਂਦਾ ਕਿ ਕਿਹੜੀ ਡਿਮਾਂਡ ਨਹੀਂ ਸੀ, ਠੀਕ ਹੈ। ਉਸ ਤੋਂ ਬਾਅਦ ਇੱਕ ਹੋਰ ਛੋਟਾ ਜਿਹਾ ਟੋਪਿਕ ਹੈਗਾ, ਪੰਜਾਬ ਦੇ ਕਿੱਸਾਕਾਰ ਕੌਣ ਸੀਗੇ, ਕੁਛ ਕਿੱਸਾਕਾਰਾਂ ਦੇ ਨਾਮ ਹੈਗੇ ਆ, ਕਿਹਨੇ ਕਿਹੜਾ ਲਿਖਿਆ। ਕਈ ਵਾਰ ਇਹ ਸਵਾਲ ਆਉਂਦਾ ਕਿਹੜੀ ਕਿਤਾਬ ਆ, ਕਿਹਨੇ ਲਿਖੀ ਆ, ਠੀਕ ਹੈ, ਤਾਂ ਕੁਛ ਇੰਪੋਰਟੈਂਟ ਕਿਤਾਬਾਂ ਹੀ ਲਿਖੀਆਂ ਆਪਾਂ। ਹੀਰ ਰਾਂਝਾ, ਹੀਰ ਕਿਹਨੇ ਲਿਖੀ, ਵਾਰਿਸ ਸ਼ਾਹ ਨੇ, ਇਹ ਵਾਰਿਸ ਸ਼ਾਹ ਦੀ ਫੋਟੋ ਆ ਵਿਕੀਪੀਡੀਆ ਵਾਲੀ, ਅਤੇ ਵਾਰਿਸ ਸ਼ਾਹ ਨੇ ਹੀਰ ਲਿਖੀ, ਔਰ ਦਮੋਦਰ ਨੇ ਕੀ ਲਿਖਿਆ, ਹੀਰ ਰਾਂਝਾ। ਇਹ ਦੋ ਕਿਤਾਬਾਂ ਆ, ਹੀਰ ਅਲੱਗ ਹੈ, ਹੀਰ ਰਾਂਝਾ ਅਲੱਗ ਹੈ। ਕਈ ਵਾਰ ਕਈ ਬੱਚੇ ਕਨਫਿਊਜ਼ ਹੁੰਦੇ ਆ ਕਿ ਦਮੋਦਰ ਨੇ ਲਿਖੀ ਹੈ ਕਿ ਵਾਰਿਸ ਸ਼ਾਹ ਨੇ ਲਿਖੀ ਹੈ, ਜੇ ਤਾਂ ਉਹਦੇ ਵਿੱਚ ਸ਼ਬਦ ਲਿਖਿਆ ਆ ਗਿਆ ਹੀਰ ਰਾਂਝਾ, ਠੀਕ ਹੈ, ਫਿਰ ਤਾਂ ਉਹ ਦਮੋਦਰ ਦੀ ਹੈ, ਜੇ ਇਕੱਲਾ ਹੀਰ ਆਇਆ ਫਿਰ ਵਾਰਿਸ ਸ਼ਾਹ ਦੀ ਹੈ। ਮਿਰਜ਼ਾ ਸਾਹਿਬਾਂ ਕਿਹਨੇ ਲਿਖੀ, ਪੀਲੂ ਨੇ। ਮਿਰਜ਼ਾ ਸਾਹਿਬਾਂ ਜਿਹੜੀ ਕਿੱਸਾ ਆ ਇਹ ਕਿਹਨੇ ਲਿਖਿਆ, ਪੀਲੂ ਨੇ। ਹਾਸ਼ਿਮ ਸ਼ਾਹ ਨੇ ਕਿਹੜੀ ਕਿਤਾਬ ਲਿਖੀ, ਸੱਸੀ ਪੁੰਨੂ। ਹਾਸ਼ਿਮ ਸ਼ਾਹ ਦੀ ਕਿਤਾਬ ਦਾ ਕੀ ਨਾਮ ਆ, ਸੱਸੀ ਪੁੰਨੂ। ਪੂਰਨ ਭਗਤ ਜਿਹੜਾ ਕਿੱਸਾ ਇਹ ਕਿਹਨੇ ਲਿਖਿਆ, ਕਾਦਰ ਯਾਰ ਨੇ, ਬੰਦੇ ਦਾ ਕੀ ਨਾਮ ਆ, ਕਾਦਰ ਯਾਰ। ਔਰ ਸੋਹਣੀ ਮਹਿਵਾਲ ਕਿਹਨੇ ਲਿਖਿਆ, ਸੋਹਣੀ ਮਹਿਵਾਲ ਉਸ ਕਿੱਸਾਕਾਰ ਦਾ ਨਾਮ ਹੈਗਾ ਫਜ਼ਲ ਸ਼ਾਹ। ਕਿੱਸਾਕਾਰ ਦਾ ਨਾਮ ਕੀ ਹੈ, ਫਜ਼ਲ ਸ਼ਾਹ। ਸੋਹਣੀ ਮਹਿਵਾਲ ਇੱਕ ਬੁੱਕ ਆ, ਮਤਲਬ ਇੱਕ ਕਿੱਸਾ ਹੈ। ਦੁਬਾਰਾ ਆਪਾਂ ਕਰਦੇ ਹਾਂ, ਕਿੱਸਾਕਾਰ ਦਾ ਨਾਮ ਅਤੇ ਕਿੱਸੇ ਦਾ ਨਾਮ। ਵਾਰਿਸ ਸ਼ਾਹ ਨੇ ਕੀ ਲਿਖਿਆ, ਹੀਰ। ਹੀਰ ਰਾਂਝਾ ਕਿਹਨੇ ਲਿਖਿਆ, ਦਮੋਦਰ ਨੇ। ਪੀਲੂ ਨੇ ਕੀ ਲਿਖਿਆ, ਪੀਲੂ ਨੇ ਕਿੱਸੇ ਦਾ ਕੀ ਨਾਮ ਆ ਲਿਖੇ ਹੋਏ ਦਾ, ਮਿਰਜ਼ਾ ਸਾਹਿਬਾਂ, ਠੀਕ ਹੈ। ਹਾਸ਼ਿਮ ਸ਼ਾਹ ਦੇ ਜਿਹੜਾ ਕਿੱਸਾ ਲਿਖਿਆ ਉਹਦਾ ਕੀ ਨਾਮ ਆ, ਸੱਸੀ ਪੁੰਨੂ। ਕਾਦਰ ਯਾਰ ਨੇ ਜਿਹੜਾ ਕਿੱਸਾ ਲਿਖਿਆ ਉਹਦਾ ਕੀ ਨਾਮ ਆ, ਪੂਰਨ ਭਗਤ। ਫਜ਼ਲ ਸ਼ਾਹ ਨੇ ਜਿਹੜਾ ਕਿੱਸਾ ਲਿਖਿਆ ਸੀ ਉਹਦਾ ਕੀ ਨਾਮ ਸੀ, ਸੋਹਣੀ ਮਹਿਵਾਲ, ਠੀਕ ਹੈ, ਸੋਹਣੀ ਮਹਿਵਾਲ ਫਜ਼ਲ ਸ਼ਾਹ ਦਾ ਕਿੱਸਾ। ਉਸ ਤੋਂ ਬਾਅਦ ਆਪਾਂ ਕੁਛ ਪਬਲੀਕੇਸ਼ਨ ਹਾਊਸਿਸ ਦੀ ਗੱਲ ਕਰਦੇ ਹਾਂ। ਪਬਲੀਕੇਸ਼ਨ ਹਾਊਸ ਆ, ਕਈ ਵਾਰ ਸਵਾਲ ਆਉਂਦਾ ਕਿ ਕਿਹੜਾ ਪਬਲੀਕੇਸ਼ਨ ਹਾਊਸ ਕਿੱਥੇ ਆ, ਇੱਕ ਦੋ ਵਾਰੀ ਮੈਂ ਸਵਾਲ ਦੇਖਿਆ ਤਾਂ ਕਰਕੇ ਇਹਨੂੰ ਆਪਾਂ ਐਡ ਅਪ ਕੀਤਾ ਹੈਗਾ। ਭਾਸ਼ਾ ਵਿਭਾਗ, ਡਿਪਾਰਟਮੈਂਟ ਆਫ ਲੈਂਗੁਏਜ, ਇਹ ਕਿੱਥੇ ਆ, ਪਟਿਆਲੇ 'ਚ। ਭਾਸ਼ਾ ਵਿਭਾਗ ਇਹ ਪਬਲੀਕੇਸ਼ਨ ਹਾਊਸ ਆ ਬੇਸਿਕਲੀ, ਡਿਪਾਰਟਮੈਂਟ ਆਫ ਲੈਂਗੁਏਜ ਵੀ ਹੈਗੀ ਹੈ, ਇਹ ਉਹਦਾ ਉੱਥੇ ਉਹਦੀ ਬਿਲਡਿੰਗ 'ਚ ਸਿੰਪਲ ਲੱਗਾ ਹੋਇਆ। ਪੰਜਾਬ ਅਕੈਡਮੀ ਕਿੱਥੇ ਆ, ਵੇਅਰ ਇਜ਼ ਪੰਜਾਬ ਅਕੈਡਮੀ, ਦੈਟ ਇਜ਼ ਇਨ ਡੈਲੀ, ਠੀਕ ਹੈ। ਲੋਕ ਚੰਡੀਗੜ੍ਹ ਆਪਸ਼ਨ ਭਰਦੇ ਆ ਜ਼ਿਆਦਾਤਰ, ਠੀਕ ਹੈ, ਇਹ ਦਿੱਲੀ 'ਚ ਆ ਪੰਜਾਬ ਅਕੈਡਮੀ। ਪੰਜਾਬ ਸਾਹਿਤ ਅਕੈਡਮੀ ਲੁਧਿਆਣੇ 'ਚ, ਵੇਅਰ ਇਜ਼ ਪੰਜਾਬ ਸਾਹਿਤ ਅਕੈਡਮੀ, ਦੈਟ ਇਜ਼ ਇਨ ਲੁਧਿਆਣਾ, ਠੀਕ ਹੈ। ਪੰਜਾਬ ਅਕੈਡਮੀ ਦਿੱਲੀ 'ਚ ਆ, ਪੰਜਾਬ ਸਾਹਿਤ ਅਕੈਡਮੀ ਲੁਧਿਆਣੇ 'ਚ, ਦੋਨਾਂ 'ਚ ਫਰਕ ਆ। ਬਲਰਾਜ ਸਾਹਨੀ ਮੈਮੋਰੀਅਲ ਪਬਲੀਕੇਸ਼ਨ ਹਾਊਸ, ਇਹ ਬਠਿੰਡੇ 'ਚ ਆ,
ਬੜਾ ਪੁਰਾਣਾ ਹੈ, ਬਲਰਾਜ ਸਾਹਨੀ ਮੈਮੋਰੀਅਲ ਪਬਲੀਕੇਸ਼ਨ ਹਾਊਸ ਇਹ ਬਠਿੰਡੇ 'ਚ, ਸ਼ਹੀਦ ਭਗਤ ਸਿੰਘ ਮੈਮੋਰੀਅਲ ਪਬਲੀਕੇਸ਼ਨ ਹਾਊਸ ਇਹ ਲੁਧਿਆਣੇ ਆ, ਸ਼ਹੀਦ ਭਗਤ ਸਿੰਘ ਮੈਮੋਰੀਅਲ ਪਬਲੀਕੇਸ਼ਨ ਹਾਊਸ ਇਹ ਲੁਧਿਆਣੇ 'ਚ ਕਿਤਾਬਾਂ ਛਾਪਦੇ ਹੈ। ਆਹ ਤਿੰਨ ਮੈਗਜ਼ੀਨਸ ਹੈਗੇ ਬੜੇ ਇੰਪੋਰਟੈਂਟ ਆ, ਤਿੰਨ ਯੂਨੀਵਰਸਿਟੀਆਂ ਦੇ ਹੈਗੇ ਆ। ਔਰ ਇੱਕ ਹੈਗਾ ਖੋਜ ਪੱਤਰਿਕਾ, ਇਹ ਵੀ ਮੈਂ ਇੱਕ ਵਾਰ ਸਵਾਲ ਦੇਖਿਆ, ਖੋਜ ਪੱਤਰਿਕਾ ਪੰਜਾਬੀ ਯੂਨੀਵਰਸਿਟੀ ਦੀ ਇੱਕ ਮੈਗਜ਼ੀਨ ਹੈ। ਔਰ ਦਰਪਣ, ਦਰਪਣ ਜਿਹੜਾ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਇੱਕ ਹੈਗਾ ਇਹ ਅੰਮ੍ਰਿਤਸਰ, ਉਹਦਾ ਇੱਕ ਮੈਗਜ਼ੀਨ ਹੈ। ਔਰ ਪਰਖ, ਪਰਖ ਕਿਹਦਾ ਆ, ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਹੈ। ਇਹ ਤਿੰਨਾਂ ਦੇ ਆਪਣੇ ਆਪਣੇ ਯੂਨੀਵਰਸਿਟੀ ਦੇ ਮੈਗਜ਼ੀਨ ਦਾ ਇੱਕ ਇੱਕ ਵਾਰੀ ਮੈਂ ਇੱਕ ਕਿਸੇ ਦੇ ਵੀ ਸਵਾਲ ਉਹ 'ਚ ਪੜ੍ਹਿਆ ਸੀਗਾ ਕਿ ਕਿਹੜਾ ਕਿਹਦਾ ਕਿਹੜੀ ਯੂਨੀਵਰਸਿਟੀ ਦਾ ਹੈ, ਇਹ ਥੋੜ੍ਹਾ ਜਿਹਾ ਮੈਂ ਉਹ 'ਚ ਐਡ ਅਪ ਕਰਤਾ। ਠੀਕ ਹੈ, ਖੋਜ ਪੱਤਰਿਕਾ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੀ ਹੈ, ਦਰਪਣ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦਾ ਮੈਗਜ਼ੀਨ ਆ, ਪਰਖ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੈਗਜ਼ੀਨ ਹੈ। ਠੀਕ ਹੈ ਜੀ, ਠੀਕ ਹੈ, ਧੰਨਵਾਦ, ਥੈਂਕ ਯੂ। ਇਹ ਇਹਨਾਂ ਦੇ ਕੁਛ ਪਬਲੀਕੇਸ਼ਨ ਹਾਊਸਿਸ ਆਪਾਂ ਲਿਸਟ ਆਊਟ ਕੀਤੇ, ਥੈਂਕ ਯੂ।